जस टीवी देख रहे हो तुसीं, मैं केपी सिंह तुहाडा स्वागत करता। पंजाब के मुख्यमंत्री कैप्टन अमरिंदर सिंह के खिलाफ बगावती सुर तेज होते जा रहे हैं। किया कौन कैप्टन वाले बयान तो बाद विधायक कुलबीर सिंह जीरा ने आवाज़ चुकी। हालांकि मसला कोई होर खड़ा किया जाता पर निशाने तो कैप्टन साहब होंगे है, तो इस तो बाद आवाज़ है जड़ी मालवे तो माझे तक पहुँच गई। तो जो आवाज़ आई है तो आवाज़ बलविंदर सिंह लाठी ने चुकी है, तो सवाल यहोजा खड़ा किया जिसने चर्चा छेड़ दिती हैगी है कि कैप्टन को कौन लाना चाहता। कैप्टन खिलाफ बगावत, अज बहस क्यों कर रहे हैं तो दस दिए। मालवे तो बाद माझे च पंजाब के मुख्यमंत्री से अपने ने ही सवाल चुक दिए। श्री हरगोबिंदपुर तो विधायक लाठी ने कहा दो साल में सरकार का काम टिला मठा। पिंड कमान च हुए प्रोग्राम च कांग्रेसी विधायक बलविंदर लाठी ने एक होर ऐलान भी कर दिता है, आंदे कुछ महीने अंदर प्रताप सिंह बाजवा सिर मुख्यमंत्री का ताज सजेगा। नाल ही उन्होंने कहा कि अरदास करिए असी सारे रल के, यही गल्ला उत्थे की गई है। कांग्रेस के सबका सूबा प्रधान ते राज्यसभा मैंबर प्रताप सिंह बाजवा मंच ते सन मौजूद जदों इह गल्लां कीतियां गईयां। लाड़ी तो पहला विधायक कुलबीर सिंह जीरा ने चुकी सी सरकार खिलाफ आवाज़। फिरोजपुर के एक प्रोग्राम में जिते पंचा सरपंचा नूं सोच कोई सी, उत्थे मनप्रीत बादल के सामने पुलिस प्रशासन से सवाल चुके सी ते मनप्रीत बादल वो सारे बागी सुरां नूं सुणदे पए सीगे। लाडी ते जीरा तो पहला नवजोत सिद्धू के कैप्टन कौन वाले बयान नाल सियासत पखी सी ते उस ते भी बहुत बहस हुई सी ते उस तो बाद मिलनी हुई ते मिलनी तो बाद मामला ठप समझा गया। हुण भी मिलनी हुई है ते मिलनी तो बाद कुलबीर सिंह जीरा ने कह दिता हैगा जो पार्टी कहेगी वो मैं करूँगा जरूर। पहला सुन लीए की कुछ हो रहा, बाजवा की हायरी में की होया ते बादल की हायरी में की होया। क्योंकि नशा मुक्त पंजाब ए पिंडां दे सरपंच नहीं कर सकते, ए पिंडां दीआं पंचायतां नहीं कर सकदीआं। ये जेड़े स्टेज ते बैठे आला अफसर जेड़े महीना रहिंदे ने ओह सुधर गए। तुसीं सौं खा के आयो, सौं खा के आयो, पर मैं भराओ इस स्टेज ते नहीं खड़ सकदा। मैं आपके जज्बात रखने सी जिन्ना चिर इहो जिहियां कालियां भेटां साडे विच ने, मैं सौ च शामिल नहीं हो सकता, मैं सौ का बाइकट करता। बहुत बहुत धन्यवाद। उठे दास नू बनिया दो साल हो गए ने सरकार नू, कैप्टन अमरिंदर सिंह की सरकार पंजाब दे विच भावे साढ़े दो साल ढिले मिठे गए ने। की महसूस कर रहा कि ओ दिन दूर नहीं कि जिदन पंजाब की वागडोर सरदार प्रताप सिंह बाजवा जी के हाथ च होगी, जो असी अज इस पुजतर स्थान से अरदास करिए, उस बाबा नामदेव के चरणा च अरदास करिए, बाबा जयमल सिंह जी के चरणा च अरदास करिए, बाबा फिरना जी के चरणा च अरदास करिए कि परमात्मा साड़ी जी मंग है, साड़ी जी अरदास है, ये साड़ी अरदास पूरी हो जाए। तो आने वाले चंद महीनों सरदार प्रताप सिंह बाजवा जी साडे मुख्यमंत्री पंजाब के रूप में असी उन्होंने स्वीकार करिए। सवाल कोई पुछांगे, वड्डा सवाल असीं इह पुछांगे कि तीन सूबे में मिली जित ने पंजाब कांग्रेस में बगावत की स्टेज तैयार की। इस सवाल से बहस करांगे, खास पैनल साडा मौजूद हैगा, उन्होंने तुहाडा तारुफ करा रहे हैं। मदनदीप सीनियर पत्रकार ने, देश विदेश संपादक ने, मदनदीप तुहाडा बहुत स्वागत है। कमरुद्दीन सिंह राठौर कांग्रेस के बुलाए ने, राठौर साहब तुहाडा बहुत स्वागत है। सतिंदर सिंह गिल श्रोमणी अकाली दल बुला रहे हैं, गिल साहब तुहाडा बहुत स्वागत है। फैरी सोफत आम आदमी पार्टी के बुला रहे हैं, फैरी सोफत तुहाडा बहुत स्वागत है। प्रोफेसर मनजीत सिंह सियासी जानकार ने, पोलीटिकल एनालिस्ट तौर पर साडा मौजूद रहेंगे। प्रोफेसर मनजीत सिंह तुहाडा बहुत स्वागत है। कमरुद्दीन सिंह राठौर, सवाल बड़ा महत्वपूर्ण है, बलविंदर लाडी ने जो किया, कुलबीर जीरा ने जो किया, इस तो पहला सुरजीत माणहरा ने जो किया, अखीर हुण तीन सूबे च मिली जित तो बाद पंजाब कांग्रेस में बगावत की स्टेज जी तैयार की जा रही है, कि इसके पिछे कौन है? वैसे तुहाडे कोल जवाब है नहीं इस गल का। के पी जी गल ये नहीं है, हैगा जवाब। अगर तीन सूबों के अंदर इलैक्शन की जीत नाल बगावत नूं तुसीं बगावत कह रहे हो, मैं नहीं मानता। यह किसी भी बंदे नूं अपनी गल कहण दा हक है, एक डेमोक्रेटिक पार्टी है, राजनीतिक पार्टी है, कोई भी बंदा कोई गल कह सकता है, लेकिन जो डिसीजन करना है वो पार्टी दे ओहदेदार ने ते पार्टी हाई कमांड ने मिलके करना। इत्थे करतारपुर लांघे ते अरदास दी गल कीती जा रही है, उत्थे अरदास ये कीती जा रही है प्रताप सिंह बाजवा नूं मुख्यमंत्री बना दो। देखो 70 किलोमीटर दूर है उत्थे डेरा बाबा नानक तों, मैनूं जानकारी है, जिथे एने एक पार्टी दे अंदर एड्डी वड्डी ऑर्गेनाइजेशन है, ओहदेदार है, एमएलए है, विधायक है, एमपी है, किसी ना किसी दी लॉयल्टी कोई पिछे है इन्हां दे, किसी कोई ऐसा कुछ नहीं है। मैं तुहानूं पहले कोई गल जवाब है नहीं, ऐसा कोई मुद्दा नहीं है, किसी ना किसी बंदे दी लॉयल्टी किसी नाल हुंदी है और
ਕਾਂਗਰਸ ਦੇ ਅੰਦਰ ਜਿਹੜਾ ਫੈਸਲਾ ਆਰਗੇਨਾਈਜੇਸ਼ਨ ਐਮਐਲਏ ਪਲੱਸ ਹਾਈ ਕਮਾਂਡ ਦੇ ਜੋ ਯਾਨੀ ਕਿ ਤੁਸੀਂ ਇਸ ਦੇ ਮੁੱਢੋਂ ਖਾਰਜ ਕਰਦੇ ਹੋ ਕੈਪਟਨ ਖਿਲਾਫ ਕੋਈ ਬਗਾਵਤ ਨਹੀਂ ਹੈ ਹਜੇ ਕੁਝ ਇਹ ਜਾਂ ਕੋਈ ਐਸਾ ਇਹੋ ਜਿਹਾ ਹਜੇ ਕੁਝ ਨਹੀਂ ਹੈਗਾ ਪਰ ਹੈ ਅੱਗੇ ਨਹੀਂ ਐਸਾ ਕੁਝ ਐਸਾ ਕੋਈ ਮੈਂ ਤਾਂ ਕਹੇ ਆਉਣ ਵਾਲੇ ਸਮੇਂ ਨਹੀਂ ਨਹੀਂ ਐਸਾ ਕੋਈ ਮੈਟਰ ਹੈਗਾ ਨਹੀਂ ਸਤਿੰਦਰ ਸਿੰਘ ਗਿੱਲ ਤੁਹਾਨੂੰ ਤਾਂ ਮੁੱਦਾ ਮਿਲ ਗਿਆ ਬੈਠੇ ਬਿਠਾਏ ਨਹੀਂ ਮੁੱਦਾ ਨਹੀਂ ਮਿਲ ਗਿਆ ਮੈਂ ਤੇ ਜਾਖੜ ਸਾਹਿਬ ਨੂੰ ਪੁੱਛਦਾ ਅੱਜ ਵੀ ਜਾਖੜ ਸਾਹਿਬ ਹੁਣ ਤੁਸੀਂ ਕੀ ਕਰੋਗੇ ਇੱਕ ਵਿਧਾਇਕ ਜਿਹਨੇ ਸੱਚ ਬੋਲਿਆ ਜਾਖੜ ਸਾਹਿਬ ਨੇ ਤਾਂ ਕਰ ਲਿਆ ਨਾ ਮਨਾ ਲਿਆ ਪਾਰਟੀ ਚੋਂ ਸਸਪੈਂਡ ਕਰ ਲਿਆ ਮਨਾ ਲਿਆ ਤੇ ਕੁਲਵੀਰ ਸਿੰਘ ਜੀਰਾ ਨੂੰ ਉਹ ਨਹੀਂ ਨਹੀਂ ਮਨਾ ਲਿਆ ਨਾ ਫਿਰ ਤੇ ਜੀਰੇ ਨਾਲ ਕੀ ਦਿੱਕਤ ਹੋਈ ਉਹ ਸਮਝੌਤਾ ਹੋ ਨਹੀਂ ਸਕਿਆ ਬਹਿ ਕੇ ਕਮਰੇ 'ਚ ਤੁਹਾਨੂੰ ਕੁਲਵੀਰ ਸਿੰਘ ਜੀਰਾ ਸੱਚੇ ਲੱਗਦੇ ਸੀ ਬਿਲਕੁਲ ਸੱਚਾ ਸੀ ਉਦੋਂ ਵੀ ਸੱਚੇ ਸੀ ਜੋ ਤੁਸੀਂ ਉਹਨਾਂ ਖਿਲਾਫ ਧਰਨਾ ਲਾਇਆ ਸੀ ਦੇਖੋ ਉਹ ਗੱਲਾਂ ਹੋਰ ਨੇ ਉਹ ਤਾਂ ਸੱਚੇ ਹੀ ਸੀ ਉਦੋਂ ਫਿਰ ਐਫ ਆਈ ਆਰ ਵੀ ਫਿਰ ਉਹਨਾਂ ਦੇ ਇਲਜ਼ਾਮ ਲੱਗਦੇ ਪਏ ਆ ਕੈਂਸਲ ਵੀ ਹੋਈ ਹੈ ਐਫ ਆਈ ਆਰ ਸ਼ਰਾਬ ਦੇ ਠੇਕੇਦਾਰ ਉਹਨਾਂ ਦਾ ਇਲਜ਼ਾਮ ਲਾ ਰਹੇ ਆ ਦੇਖੋ ਖੱਡਾ ਵਾਲੇ ਉਹਨਾਂ ਦਾ ਇਲਜ਼ਾਮ ਲਾ ਰਹੇ ਆ ਉਹ ਵੀ ਸੱਚੇ ਆ ਬਿਲਕੁਲ ਮੈਂ ਉਹ ਗੱਲਾਂ ਉਸ ਦਿਨ ਮੈਂ ਦੋ ਗੱਲਾਂ ਕਹੀਆਂ ਸੀ ਤੁਹਾਨੂੰ ਯਾਦ ਹੋਣਾ ਵੀ ਜੇ ਤੇ ਛੀਨੇ ਤੇ ਐਕਸ਼ਨ ਹੋ ਗਿਆ ਫਿਰ ਵੀ ਚਾਹੇ ਕਿਸੇ ਤੇ ਕੋਈ ਐਕਸ਼ਨ ਹੋ ਗਿਆ ਫਿਰ ਤੇ ਠੀਕ ਹੈ ਜੇ ਨਹੀਂ ਕਿਸੇ ਤੇ ਐਕਸ਼ਨ ਹੋਇਆ ਫਿਰ ਸਮਝ ਲਓ ਸਮਝੌਤਾ ਹੋ ਗਿਆ ਸ਼ਰਾਬ ਦੇ ਠੇਕੇਦਾਰ ਜਿਹੜਾ ਉਹ ਕਹਿੰਦਾ ਸੀ ਵੀ ਇਹਨੇ ਡਿਮਾਂਡ ਕੀਤੀ ਆ ਉਹ ਰਕਮ ਐਮ ਐਲ ਏ ਨੂੰ ਪਹੁੰਚ ਗਈ ਜੇ ਨਹੀਂ ਕੁਛ ਹੁੰਦਾ ਸੋ ਐਕਸ਼ਨ ਉਹਨਾਂ ਨੇ ਜੀਰੇ 'ਤੇ ਲੈ ਲਿਆ ਕਿਉਂਕਿ ਜੇ ਪੁਲਿਸ 'ਤੇ ਐਕਸ਼ਨ ਹੁੰਦਾ ਤਾਂ ਹੋਮ ਮਿਨਿਸਟਰ ਦੀ ਬੜੀ ਮਾੜੀ ਸਥਿਤੀ ਹੋ ਜਾਣੀ ਸੀ ਬੜੀ ਸ਼ਰਮਨਾਕ ਹੋ ਜਾਣੀ ਸੀ ਹੁਣ ਆਪਾਂ ਇਹ ਗੱਲ ਕਰੀਏ ਮੈਂ ਜਾਖੜ ਸਾਹਿਬ ਨੂੰ ਮੈਂ ਬਲਵਿੰਦਰ ਲਾਡੀ ਦੇ ਬਿਆਨ ਤੇ ਕੁਝ ਬੋਲੋਗੇ ਕਿ ਨਹੀਂ ਵੀ ਜਾਖੜ ਸਾਹਿਬ ਅੱਜ ਤੁਹਾਡਾ ਵਿਧਾਇਕ ਸੀਐਮ ਦੇ ਅਗੇਂਸਟ ਬੋਲ ਕੇ ਇੱਕ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਕਹਿ ਰਿਹਾ ਵੀ ਸੀਐਮ ਲਿਆਇਆ ਜਾਏ ਡਿਸਿਪਲਿਨ ਕਿੱਥੇ ਹੈ ਪਾਰਟੀ ਦਾ ਅੱਜ ਤੁਹਾਡੇ ਉਹਨਾਂ ਦੇ ਕੀ ਐਕਸ਼ਨ ਤੁਸੀਂ ਲੈਣਾ ਡਿਸਿਪਲਿਨਰੀ ਐਕਸ਼ਨ ਤੇ ਲਓ ਕੁਛ ਨਹੀਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਕੈਪਟਨ ਸਾਹਿਬ ਨੂੰ ਉਹਦਾ ਛੱਡ ਦੇਣਾ ਚਾਹੀਦਾ ਹੁਣ ਜੇ ਮੰਗ ਚੁੱਕੀ ਹੋਣ ਤੁਸੀਂ ਕਹਿੰਦੇ ਡਿਸਿਪਲਿਨਰੀ ਐਕਸ਼ਨ ਲਓ ਤੁਹਾਡਾ ਵੀ ਮੈਨੂੰ ਸਮਝ ਨਹੀਂ ਆ ਰਿਹਾ ਕਰੀ ਕੀ ਕਹਿੰਦੇ ਆ ਜੇ ਕਿ ਪ੍ਰਤਾਪ ਸਿੰਘ ਬਾਜਵਾ ਪਸੰਦ ਨਹੀਂ ਹੈ ਐਫੀਸ਼ੀਐਂਟ ਨਹੀਂ ਕਿਸੇ ਮੰਤਰੀ ਦਾ ਹੋਏਗਾ ਤੇ ਨਹੀਂ ਵਰਕਿੰਗ ਪ੍ਰੋਪਰ ਹੋਏਗੀ ਤੇ ਉਹ ਅਸੀਂ ਕਵਾਂਗੇ ਮੰਤਰੀ ਪ੍ਰੋਪਰ ਨਹੀਂ ਕੰਮ ਕਰ ਰਿਹਾ ਸਤਿੰਦਰ ਗਿੱਲ ਐਕਸ਼ਨ ਮੈਂ ਤਾਂ ਗੱਲ ਕਰ ਰਿਹਾ ਵੀ ਹਾਸੋ ਹੀ ਨਹੀਂ ਸਥਿਤੀ ਹੋਈ ਪਈ ਆ ਹੁਣ ਜਾਖੜ ਸਾਹਿਬ ਲਈ ਤੇ ਕਾਂਗਰਸ ਦੀ ਹਾਸੋ ਹੀ ਨਹੀਂ ਸਥਿਤੀ ਆ ਅੱਜ ਜਾਖੜ ਸਾਹਿਬ ਹੁਣ ਕਰਨਗੇ ਕੀ ਸਤਿੰਦਰ ਮੈਂ ਵਾਪਸ ਆਉਂਗਾ ਫੈਰੀ ਸੋਫਤ ਕੀ ਕਮੈਂਟ ਦਊਂਗੇ ਤੁਹਾਡਾ ਤਾਂ ਆਪਦਾ ਕੰਮ ਵਿਗੜਿਆ ਪਿਆ ਸਰ ਕੇ ਪੀ ਜੀ ਇਸ ਸਾਰੇ ਮੁੱਦੇ ਦੇ ਵਿੱਚ ਜਿਹੜੇ ਅੱਜ ਬਿਆਨ ਦਿੱਤਾ ਬਲਵਿੰਦਰ ਸਿੰਘ ਲਾਡੀ ਨੇ ਆਪਣੇ ਸਟੇਜ ਤੋਂ ਬੋਲਿਆ ਉਹਦੇ 'ਚ ਇੱਕ ਪਾਸ ਤਾਂ ਪੁਆਇੰਟ ਆਊਟ ਆਪਾਂ ਕੀਤਾ ਕਿ ਹਾਂ ਕਿ ਅਰਦਾਸ ਕਰਦੇ ਹੈ ਕਿ ਨੈਕਸਟ ਸੀਐਮ ਪ੍ਰਤਾਪ ਸਿੰਘ ਬਾਜਵਾ ਬਣਨਗੇ ਚਲੋ ਜਿਹੜੀ ਮੇਨ ਉਹਨਾਂ ਨੇ ਸਟਾਰਟ ਕੀਤੀ ਜਿਹੜੀ ਗੱਲ ਤੋਂ ਉਹਦੇ ਉੱਤੇ ਸੀ ਉਹਨਾਂ ਨੇ ਕਿਹਾ ਕਿ 2 ਸਾਲ ਦਾ ਜਿਹੜੀ ਕਾਰਗੁਜ਼ਾਰੀ ਹੈ ਸਰਕਾਰ ਦੀ ਜਿਹਦੇ ਜਿਸ ਸਰਕਾਰ ਦੇ ਵਿੱਚ ਉਹ ਖੁਦ ਉਹ MLA ਨੇ ਵੀ ਉਹ ਕਾਰਗੁਜ਼ਾਰੀ ਠੀਕ ਢੰਗ ਨਾਲ ਨਹੀਂ ਚੱਲੀ ਵੀ ਸਰਕਾਰ ਇਸ ਚੀਜ਼ ਉੱਤੇ ਫੇਲ ਰਹੀ ਹੈ ਮੇਨ ਐਕਚੁਅਲੀ ਮੁੱਦਾ ਇਹ ਹੈ ਕਿ ਇਹਨਾਂ ਦੇ ਆਪਣੇ MLA ਇਹ ਪੁਆਇੰਟ ਇਹ ਚੀਜ਼ਾਂ ਪੁਆਇੰਟ ਆਊਟ ਕਰ ਰਹੇ ਨੇ ਕਿ ਸਾਡੀ ਆਪਣੀ ਸਰਕਾਰ ਜਿਹੜੀ ਇਹਨਾਂ ਦੀ ਆਪਣੀ ਇਹਨਾਂ ਦੀ ਆਪਣੀ ਪਾਰਟੀ ਦੀ ਗੌਰਮੈਂਟ ਪੰਜਾਬ ਦੇ ਵਿੱਚ ਹੈ ਤੇ ਉਹਨਾਂ ਨੂੰ ਹੀ ਲੱਗ ਰਿਹਾ ਕਿ ਸਰਕਾਰ ਬਿਲਕੁਲ ਫੇਲ ਚੱਲ ਰਹੀ ਹੈ ਵੀ ਕਿਸੇ ਪੱਖ ਦੇ ਵਿੱਚ ਨਾ ਤਾਂ ਕੋਈ ਕੰਮ ਤੁਸੀਂ ਬੜਾ ਅੱਛਾ ਪੁਆਇੰਟ ਆਊਟ ਕੀਤਾ ਹੈਗਾ ਤੁਹਾਨੂੰ ਲੱਗਦਾ ਕਿ ਕੰਮਾਂ ਦੇ ਆਧਾਰ ਤੇ ਕੈਪਟਨ ਸਰਕਾਰ ਨੂੰ ਬਰਖਾਸਤ ਕਰਨਾ ਚਾਹੀਦਾ ਬਿਲਕੁਲ ਇਹੀ ਕਹਿਣਾ ਚਾਹ ਰਹੇ ਦੇਖੋ ਜਿੰਨਾ ਵੀ ਇਹਨਾਂ ਨੇ ਮੁੱਦੇ ਜਦੋਂ ਵੀ ਜਿਸ ਟਾਈਮ ਦੇ ਉੱਤੇ ਕੈਂਪੇਨ ਚੱਲ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਬਾਉਂਡ ਹਰ ਇੱਕ ਚੀਜ਼ ਨੂੰ ਟਾਈਮ ਬਾਉਂਡ ਅਸੀਂ ਇੰਨੇ ਟਾਈਮ ਦੇ ਵਿੱਚ ਇਹ ਕਰ ਦਾਂਗੇ ਇੰਨੇ ਟਾਈਮ ਦੇ ਵਿੱਚ ਇਹ ਕਰ ਦਾਂਗੇ ਅਸੀਂ ਸਰਕਾਰ ਕੀ ਕਹਿੰਦੇ ਬੁਢਾਪਾ ਪੈਨਸ਼ਨ ਵਧਾ ਦਾਂਗੇ ਅਸੀਂ ਸਕਾਲਰਸ਼ਿਪ ਮੁੱਦਿਆਂ ਦੀ ਗੱਲ ਕਰ ਰਹੇ ਹਾਂ ਬਲਵਿੰਦਰ ਲਾਡੀ ਤੇ ਕੋਈ ਐਕਸ਼ਨ ਹੋਣਾ ਚਾਹੀਦਾ 2 ਸਾਲ ਬਲਵਿੰਦਰ ਲਾਡੀ ਤੇ ਕੋਈ ਐਕਸ਼ਨ ਹੋਣਾ ਚਾਹੀਦਾ ਦੇਖੋ ਉਸ ਚੀਜ਼ ਦੇ ਉੱਤੇ ਹੋਣਾ ਚਾਹੀਦਾ ਕਿ ਡਿਸਿਪਲਿਨਰੀ ਐਕਸ਼ਨ ਇਹਦੇ ਉੱਤੇ ਬੰਦ ਹੈ ਕਿ ਕਿਸੇ ਵੀ ਪਾਰਟੀ ਲਾਈਨ ਤੁਸੀਂ ਕਿਉਂ ਨਹੀਂ ਕਰਦੇ ਪਏ ਜਿਹੜੇ ਬਾਕੀ ਐਮਐਲਏ ਹੋਏ ਅਸੀਂ ਸਾਰਿਆਂ ਦੇ ਉੱਤੇ ਤੁਸੀਂ ਕਿਉਂ ਨਹੀਂ ਕਰਦੇ ਪਏ ਨਹੀਂ ਕਿਉਂ ਨਹੀਂ ਸਾਰੇ ਇੱਕ ਦੂਜੇ ਦੀ ਉਂਗਲਾਂ ਚੁੱਕੀ ਜਾਂਦੇ ਹੋ ਤੁਸੀਂ ਜਦ ਪਾਰਟੀ ਬਣਾ ਲਈ ਉਹ ਹਜੇ ਤੱਕ ਇਹਨਾਂ ਨੇ ਨਹੀਂ ਨਹੀਂ ਅਸੀਂ ਦੇਖੋ ਉਹ ਚੀਜ਼ ਦੇ ਉੱਤੇ ਜੋ ਸੂਟ ਕਰਦਾ ਹੋਈ ਹੈ ਨਾ ਪ੍ਰਸ ਮਨਜੀਤ ਸਿੰਘ ਇਹ ਪਿੰਡ ਘੁਮਾਣ ਹੈ ਨਾ ਮੇਰਾ ਖਿਆਲ ਤੁਸੀਂ ਇੱਥੇ ਪੜ੍ਹੇ ਹੋ ਇੱਥੇ ਹੋਰ ਹੀ ਪੜ੍ਹਾਈ ਹੋ ਰਹੀ ਹੈ ਨਹੀਂ ਮੇਰਾ ਖਿਆਲ ਹੈ ਕਿ ਦੇਖੋ ਪਹਿਲੀ ਗੱਲ ਤੇ ਆ ਕਿ ਇਹ ਜਿਹੜਾ ਬਗਾਵਤ ਆ ਸ਼ੁਰੂਆਤ ਹੋਈ ਨਵਜੋਤ ਸਿੱਧੂ ਤੋਂ ਜਦੋਂ ਉਹਨੇ ਕਹਿਤਾ ਕਿ ਮੇਰਾ ਕੈਪਟਨ ਰਾਹੁਲ ਹੈ ਅਤੇ ਉੱਥੇ ਪੰਜਾਬ ਸਾਰੇ 'ਚ ਫਲੈਕਸਾਂ ਲੱਗ ਗਈਆਂ ਜਿਹੜੇ ਲਾਇਲਟੀ ਸ਼ੋਅ ਕਰਨਾ ਚਾਹੁੰਦੇ ਸੀ ਕੈਪਟਨ ਸਾਹਿਬ ਨੂੰ ਵੀ ਇਹ ਨਵਾਂ ਸੰਕਟ ਖੜਾ ਹੋ ਗਿਆ ਪੰਜਾਬ ਦਾ ਕੈਪਟਨ ਸਾਡਾ ਕੈਪਟਨ ਪੰਜਾਬ ਦਾ ਕੈਪਟਨ ਫੋਟੋਆਂ ਲਵਾ ਲਈਆਂ ਕਈ ਕਰਦੇ ਸਾਰਾ ਕੁਛ ਹੋ ਗਿਆ ਉਦੋਂ ਬਾਅਦ ਫਿਰ ਇਹ ਹੁਣ ਇੱਕ ਤੋਂ ਬਾਅਦ ਤਮਾਨ ਲਾਡੀ ਜ਼ੀਰਾ ਇਹ ਸਾਰਿਆਂ ਦਾ ਸ਼ੁਰੂ ਹੋ ਗਿਆ ਜਿਸ ਤਰ੍ਹਾਂ ਸਿੱਧੂ ਸਭ ਤੋਂ ਪਹਿਲਾਂ ਤਮਾਨ ਸੀ ਹਾਂ ਸਭ ਤੋਂ ਪਹਿਲਾਂ ਤਮਾਨ ਸੀ ਇਹ ਇਸ ਤਰ੍ਹਾਂ ਦਾ ਸ਼ੁਰੂ ਹੋ ਗਿਆ ਦੇਖੋ ਇੱਕ ਗੱਲ ਤਾਂ ਬੜੀ ਸਾਫ਼ ਹੈਗੀ ਹੈ ਦੋ ਗੱਲਾਂ ਮੈਂ ਕਰਨੀਆਂ ਇੱਕ ਬੜੀ ਗੱਲ ਸਾਫ਼ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਮਿਸ ਗਵਰਨੈਂਸ ਕੀਤੀ ਹੈ ਉਸੇ ਤਰ੍ਹਾਂ ਹੀ ਵੱਡੀ ਖੋਰੀ ਉਸੇ ਤਰ੍ਹਾਂ ਹੀ ਪੈਸਾ ਉਸੇ ਤਰ੍ਹਾਂ ਹੀ ਮਾਫੀਆ ਜੋ ਭੰਡ ਭੰਡੀ ਪ੍ਰਚਾਰ ਕਰਕੇ ਅਕਾਲੀਆਂ ਅਤੇ ਬੀਜੇਪੀ ਸਰਕਾਰ ਨੂੰ ਇਹ ਸੱਤਾ 'ਚ ਆਏ ਸੀ
ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਤਿਣਕਾ ਵੀ ਕੋਈ ਰਾਹਤ ਲੋਕਾਂ ਨੂੰ ਪਹੁੰਚੀ ਆ, ਸਿਵਾਏ ਕਿ ਆ ਥੋੜ੍ਹੇ ਜਿਹੇ ਪੈਸੇ ਜਿਹੜੇ ਆ ਲੋਕਾਂ ਦੇ ਮਾਫ਼ ਕੀਤੇ ਆ, ਉਹ ਵੀ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ, ਉਹਦੇ ਨਾਲ ਕੋਈ ਜਿਹੜੀ ਆਤਮ ਹੱਤਿਆ ਜਿਹੜੀਆਂ ਕਿਸਾਨਾਂ ਦੀਆਂ ਉਹ ਨਹੀਂ ਰੁਕਣੀਆਂ। ਦੂਜੀ ਗੱਲ ਜਿਹੜੀ ਹੈ, ਜੀਰੇ ਤੋਂ ਇਲਾਵਾ ਕੋਈ ਹੋਰ ਐਗਜ਼ਾਮਪਲ ਹੀ ਦੇ ਸਕਦੇ ਤੁਸੀਂ? ਮਨਪ੍ਰੀਤ ਸਿੰਘ ਬਾਦਲ ਤੇ ਪ੍ਰਤਾਪ ਸਿੰਘ ਬਾਜਵਾ ਦੀ ਹਾਜ਼ਰੀ ਦੇ ਵਿੱਚ ਜੇ ਬਾਗੀ ਸੁਰਾਂ ਉੱਠੀਆਂ, ਇਹ ਬਾਗੀ ਸੁਰਾਂ ਵਾਲੇ ਗੀਤ ਆ ਜਿਹੜੇ ਮਨਪ੍ਰੀਤ ਸਿੰਘ ਬਾਦਲ ਤੇ ਪ੍ਰਤਾਪ ਸਿੰਘ ਬਾਜਵਾ ਕਿਉਂ ਸੁਣਦੇ ਰਹੇ ਜਾਂ ਉਹਨਾਂ ਨੂੰ ਇਹ ਪਸੰਦ ਹੈ ਕਿ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਮਦਨਦੀਪ ਤੋਂ ਲਵਾਂਗੇ। ਚਲੋ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਕਿ ਤਿੰਨ ਸੂਬਿਆਂ ਵਿੱਚ ਮਿਲੀ ਜਿੱਤ ਨੇ ਪੰਜਾਬ ਕਾਂਗਰਸ ਵਿੱਚ ਬਗਾਵਤ ਦੀ ਸਟੇਜ ਤਿਆਰ ਕੀਤੀ। ਪ੍ਰਸਮਨਜੀਤ ਸਿੰਘ, ਤੁਸੀਂ ਆਪਣੀ ਗੱਲ ਪੂਰੀ ਕਰੋ ਫਟਾਫਟ। ਹਾਂ, ਮੇਰੀ ਦੂਜੀ ਗੱਲ ਇਹ ਸੀ ਕਿ ਦੇਸ਼ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਦਾ ਜਾ ਰਿਹਾ ਕਿ ਜਿਹਦੇ 'ਚ ਸ਼ਾਇਦ ਬੀਜੇਪੀ ਨੂੰ ਉਹੋ ਜਿਹਾ ਮੈਂਡੇਟ ਨਹੀਂ ਮਿਲਣ ਜਾ ਰਿਹਾ, ਅਤੇ ਇਉਂ ਲੱਗ ਰਿਹਾ ਕਿ ਜਿਵੇਂ ਕਾਂਗਰਸ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਵੱਡੇ ਪੱਧਰ 'ਤੇ ਜਿੱਤ ਰਹੀ, ਉਹ ਇਸ ਕਰਕੇ ਨਹੀਂ ਕਿ ਉਹਨਾਂ ਨੇ ਕੋਈ ਪਰਫਾਰਮੈਂਸ ਕੀਤੀ ਹੈ, ਜਿਵੇਂ ਮੈਂ ਪਹਿਲੀ ਸੈਗਮੈਂਟ 'ਚ ਕਿਹਾ, ਅਸਲ 'ਚ ਉਹਨਾਂ ਦੀ ਮਿਸ ਪਰਫਾਰਮੈਂਸ ਵੀ ਦੇ ਬਾਵਜੂਦ ਉਹ ਜਿੱਤਣਗੇ, ਜਿੱਤਣ ਦੀ ਮਤਲਬ ਉਮੀਦ ਬਣਦੀ ਜਾ ਰਹੀ ਹੈ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਬਿਲਕੁਲ ਉਹਨਾਂ ਕਾਰਨਾਂ ਕਰਕੇ ਫਟੀਆਂ ਹੋਈਆਂ ਜਿਸ ਕਰਕੇ ਜਿਹੋ ਜਿਹੀ ਵਿਰੋਧਤਾ ਕਾਂਗਰਸ ਦੇ ਵਿੱਚ ਹੈਗੀ। ਸਵਾਲ ਇਹ ਹੈ ਕਿ ਹਰ ਕੋਈ ਇਹ ਚਾਹੁੰਦਾ ਕਿ ਜਿਹਨੂੰ ਟਿਕਟ ਮਿਲ ਗਈ ਉਹਨੇ ਪਾਰ ਹੋ ਜਾਣਾ, ਅਤੇ ਮੈਨੂੰ ਇਹ ਲੱਗਦਾ ਕਿ ਇਹ ਆਪਣਾ ਬੇੜਾ ਆਪ ਹੀ ਨਾ ਡੋਬ ਲੈਣ ਇਸ ਗੱਲ ਦੀ ਉਮੀਦ ਦੇ ਵਿੱਚ। ਤੁਹਾਨੂੰ ਇਹ ਲੱਗਦਾ ਕਿ ਜਿਹੜੀ ਇਹ ਬਗਾਵਤੀ ਸੁਰਾਂ ਉੱਠ ਰਹੀਆਂ ਹੈਗੀਆਂ ਇਹਦੇ ਨਾਲ ਪੰਜਾਬ ਕਾਂਗਰਸ ਨੂੰ ਪੰਜਾਬ ਵਿੱਚ ਨੁਕਸਾਨ ਹੋ ਸਕਦਾ ਲੋਕ ਸਭਾ ਚੋਣਾਂ ਵਿੱਚ? ਬਿਲਕੁਲ ਹੋ ਸਕਦਾ, ਕਿਉਂ ਨਹੀਂ ਹੋ। ਠੀਕ ਹੈ ਮਨਦੀਪ, ਮੇਰਾ ਸਵਾਲ ਬੜਾ ਮਹੱਤਵਪੂਰਨ ਤੁਹਾਡੇ ਲਈ, ਮੈਂ ਪਹਿਲੇ ਸੈਗਮੈਂਟ ਛੱਡ ਗਿਆ ਸੀਗਾ। ਮਨਪ੍ਰੀਤ ਸਿੰਘ ਬਾਦਲ ਇੱਕ ਸਟੇਜ 'ਤੇ ਬੈਠੇ ਸੀਗੇ, ਉੱਥੇ ਕੁਲਵੀਰ ਸਿੰਘ ਜੀਰਾ ਬੋਲ ਰਹੇ ਆ, ਪ੍ਰਤਾਪ ਸਿੰਘ ਬਾਜਵਾ ਦੀ ਇੱਥੇ ਆਪਦੀ ਸਟੇਜ ਸੀਗੀ, ਉੱਥੇ ਇਹ MLA ਸਾਹਿਬ ਬੋਲ ਰਹੇ ਆ, ਕਿਉਂਕਿ ਉਹਨਾਂ ਨੂੰ ਵੀ ਥਾਪੜਾ ਹਾਸਲ ਆ ਜੋ ਪਠਾਨਕੋਟ ਦੇ ਵਿੱਚ ਸੀਟਾਂ ਦੀ ਵੰਡ ਹੁੰਦੀ ਹੈ, ਗੁਰਦਾਸਪੁਰ ਦੇ ਇਲਾਕੇ ਵੀ ਸੀਟਾਂ ਮਿਲਦੀਆਂ ਅਤੇ ਪ੍ਰਤਾਪ ਸਿੰਘ ਬਾਜਵਾ ਦਾ ਵੀ ਰੋਲ ਹੁੰਦਾ। ਸਵਾਲ ਇਹ ਹੈਗਾ, ਦੋਨੋਂ ਇਹ ਸੁਣਨਾ ਚਾਹੁੰਦੇ ਸੀ ਜਾਂ ਦੋਨਾਂ ਸੁਣਨੇ ਦੋਨਾਂ ਦੇ ਕੋਲ ਇਹ ਸੁਣਨਾ ਮਜਬੂਰੀ ਸੀ? ਇਹ ਤੁਹਾਡਾ ਜਿਹੜਾ ਸਵਾਲ ਹੈ ਨਾ, ਇਹਦਾ ਜਵਾਬ ਇਹ ਨਹੀਂ ਹੈ। ਮੈਂ ਇਹਦਾ ਜਵਾਬ ਦੇਣ ਤੋਂ ਬਾਅਦ ਦੂਜੀ ਜਿਹੜੀ ਅਸਲ ਗੱਲ ਕਰਨੀ ਚਾਹੂੰਗਾ, ਇਹਦਾ ਜਵਾਬ ਇਹ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਉਮਰ ਹੈ ਉਹ ਆਖਰੀ ਪੜਾਅ ਦੇ ਉੱਪਰ ਹੈਗੀ ਹੈ। ਕਾਂਗਰਸ ਨੂੰ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਦਲ ਚਾਹੀਦਾ, ਉਹ ਬਦਲ ਬਣਨ ਵਾਸਤੇ ਹਰੇਕ ਆਪਣੀ ਆਪਣੀ ਜ਼ਮੀਨ ਜਿਹੜੀ ਹੈਗੀ ਉਹ ਤਿਆਰ ਕਰ ਰਿਹਾ। ਬੇਸਿਕਲੀ ਕਾਂਗਰਸ ਦੇ ਵਿੱਚ ਜਿਹੜੀ ਇਸ ਵੇਲੇ ਇੱਕ ਸੰਘਰਸ਼ ਜਿਹੜਾ ਚੱਲ ਰਿਹਾ ਆ। ਤੋ ਦੂਜੀ ਗੱਲ ਇਹ ਹੈਗੀ ਹੈ ਇਹਦਾ ਪ੍ਰਕਾਸ਼ ਸਿੰਘ ਬਾਦਲ ਨਾਲੋਂ ਥੋੜੀ ਜ਼ਿਆਦਾ, ਇਹਦਾ ਜਿਹੜਾ ਸੰਕੇਤ ਆ, ਮੈਂ ਠੀਕ ਹੈ ਇਸੇ ਗੱਲ 'ਤੇ ਆ ਰਿਹਾ, ਇਹਦਾ ਜਿਹੜਾ ਸੰਕੇਤ ਹੈਗਾ ਇਹ ਉਦੋਂ ਮਿਲ ਗਿਆ। ਦੇਖੋ ਬਾਦਲ ਦਾ ਆਪਣਾ, ਅਕਾਲੀ ਦਲ ਦਾ ਆਪਣਾ, ਆਪਣੀ ਪੋਲੀਟਿਕਸ ਆ, ਕਾਂਗਰਸ ਦੀ ਆਪਣੀ ਹੈ। ਇਹਦਾ ਸੰਕੇਤ ਉਦੋਂ ਮਿਲ ਗਿਆ ਸੀ ਜਦੋਂ ਸਾਰਿਆਂ ਨੂੰ ਛੱਡ ਕੇ ਪੁਰਾਣੇ ਪ੍ਰਤਾਪ ਸਿੰਘ ਬਾਜਵਾ ਨੂੰ ਛੱਡਤਾ ਗਿਆ ਸੀ। ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਆਧਾਰ ਆ ਪੰਜਾਬ ਤੋਂ ਬਾਹਰ ਬਹੁਤਾ ਹੈ ਨਹੀਂ। ਨਵਜੋਤ ਸਿੰਘ ਸਿੱਧੂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਸੀ ਉਹ ਸਟਾਰ ਕੰਪੇਨਰ ਰਿਹਾ ਹੈ ਪਿਛਲੀਆਂ ਚੋਣਾਂ ਦੇ ਵਿੱਚ ਕਾਂਗਰਸ ਦਾ। ਪ੍ਰਤਾਪ ਸਿੰਘ ਬਾਜਵਾ ਮੈਂ ਤੁਹਾਨੂੰ ਥੋੜ੍ਹਾ ਰੋਕਣਾ, ਪ੍ਰਤਾਪ ਸਿੰਘ ਬਾਜਵਾ ਦਾ ਆਧਾਰ ਮਾਝੇ ਤੋਂ ਬਾਹਰ ਹੈ? ਨਹੀਂ, ਮੇਰਾ ਖਿਆਲ ਹੈ ਵੀ ਉਹ ਬਹੁਤ ਸੀਮਿਤ ਹੈਗੇ ਆ ਆਪਣੇ ਇਲਾਕੇ ਦੇ ਵਿੱਚ, ਉਹਨਾਂ ਦਾ ਬਾਹਰ ਆਧਾਰ ਹੈ ਨਹੀਂ। ਔਰ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਆ ਕਾਂਗਰਸ ਦੇ ਸਟਾਰ ਕੰਪੇਨਰ ਬਣੇ ਸੀਗੇ। ਉੱਥੋਂ ਸਾਰਿਆਂ ਨੂੰ ਖਤਰਾ ਹੋ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਮਤਲਬ ਕਿ ਜਿਹੜੀ ਥਾਂ ਆ ਉਹ ਤਿਆਰ ਕਰ ਰਿਹਾ ਨਵਜੋਤ ਸਿੰਘ ਸਿੱਧੂ ਨੂੰ। ਸਿੱਧੂ ਨੂੰ ਰੋਕਣ ਲਈ ਬਾਜਵਾ ਦੀ ਚਾਲ ਹੈ? ਸਿੱਧੂ ਨੂੰ ਰੋਕਣ ਵਾਸਤੇ ਸਾਰਿਆਂ ਦੀਆਂ ਮਤਲਬ ਚਾਲਾਂ ਹੈਗੀ ਇਹਦੇ ਵਿੱਚ, ਸਾਰੇ ਆਪਣੀ ਆਪਣੀ ਧਰਤੀ ਤਲਾਸ਼ ਰਹੇ ਆ। ਬੇਸ਼ੱਕ ਉਹਦੇ 'ਚ ਮਨਪ੍ਰੀਤ ਸਿੰਘ ਬਾਦਲ ਆ, ਚਾਹੇ ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਆ। ਵੈਸੇ ਇਹਨਾਂ ਦਾ ਕਲਚਰ ਵੀ ਰਿਹਾ ਕਾਂਗਰਸ ਦਾ, 2 ਸਾਲ ਬਾਅਦ ਇਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਉੱਥਲ ਪੁੱਥਲ ਜਿਹੜੀ ਹੈ। ਮੈਂ ਸਵਾਲ ਹੋਰ ਕਰਨਾ ਚਾਹੁੰਦਾ, ਤੁਸੀਂ ਮਨਪ੍ਰੀਤ ਸਿੰਘ ਬਾਦਲ, ਤੁਸੀਂ ਕਹਿੰਦੇ ਮਨਪ੍ਰੀਤ ਸਿੰਘ ਬਾਦਲ ਨੂੰ ਵੀ ਸੀਐਮ ਦੀ ਕੁਰਸੀ ਚਾਹੀਦੀ ਹੈ, ਇਹ ਕਹਿਣਾ ਚਾਹੁੰਦੇ? ਇਹ ਕਹਿਣਾ ਚਾਹ ਰਹੇ ਬਿਲਕੁਲ ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ ਬਾਦਲ ਜਿਹੜੀ ਸਟੇਜ 'ਤੇ ਬੈਠੇ ਸੀ, ਕੁਲਵੀਰ ਸਿੰਘ ਜੀਰਾ ਉੱਥੋਂ ਜੇ ਬਿਆਨ ਦੇ ਰਹੇ ਆ, ਉਹ ਸਿੱਧੂ ਨੂੰ ਸਪੋਰਟ ਕਰ ਰਹੇ ਆ ਜਾਂ ਮਨਪ੍ਰੀਤ ਸਿੰਘ ਬਾਦਲ ਨੂੰ ਸਪੋਰਟ ਕਰ ਰਹੇ? ਨਹੀਂ, ਉਹਨਾਂ ਦੀ ਆਪਣੀ ਇੱਕ ਪ੍ਰੋਬਲਮ, ਮੈਂ ਤੁਹਾਨੂੰ ਇੱਕ ਇਹ ਵੀ ਤੁਹਾਡੀ ਇੱਕ ਬੈਕਗਰਾਉਂਡ ਥੋੜ੍ਹੀ ਜਿਹੀ ਮੈਂ ਦੱਸਣੀ ਚਾਹਾਂਗਾ। ਜਿਹੜਾ ਇੰਦਰਜੀਤ ਸਿੰਘ ਜੀਰਾ ਜੀ ਹੈਗੇ ਆ ਉਹ ਬੇਸਿਕਲੀ ਜਦੋਂ ਕਾਂਗਰਸ ਦੇ ਵਿੱਚ ਆਏ ਸੀ ਅਕਾਲੀ ਦਲ ਨੂੰ ਛੱਡ ਕੇ, ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਆਏ ਸੀ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਥਾਂ 'ਤੇ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਕਾਂਗਰਸ ਦਾ, ਤਾਂ ਜ਼ੀਰਾ ਨੂੰ ਇਹ ਲੱਗਿਆ ਵੀ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਪ੍ਰਤਾਪ ਸਿੰਘ ਬਾਜਵਾ ਹੋਣਗੇ, ਉਹ ਬਾਜਵਾ ਕੈਂਪ 'ਚ ਚਲੇ ਗਏ, ਉਹਦੇ ਨਾਲ ਅਮਰਿੰਦਰ ਸਿੰਘ ਦਾ ਨਾਲ ਉਹ ਵਿਗਾੜ ਪੈ ਗਿਆ। ਇਸ ਵੇਲੇ ਜਿਹੜਾ ਇੱਕ ਜਿਹੜੀ ਇਹ ਕੰਪੇਨ ਜਿਹੜੀ ਤੁਸੀਂ ਆ ਜਿਹੜੀ ਹੁਣ ਦਿਖਾਈ ਹੈ, ਜਿਹੜੇ ਉਹ ਹਰਗੋਬਿੰਦਪੁਰ MLA ਹੈਗੇ ਬਲਵਿੰਦਰ ਲਾਡੀ ਲਾਡੀ ਹੋਣੀ ਇਹਦਾ, ਅਤੇ ਜਿਹੜਾ ਜ਼ੀਰੇ ਦੇ ਮੁੰਡੇ ਦਾ ਜਿਹੜਾ ਬਿਆਨ MLA ਦਾ, ਉਹ ਤੁਸੀਂ ਇਹਨੂੰ ਰਿਲੇਟ ਕਰ ਸਕਦੇ ਹੋ ਉਹਦੀ ਬੈਕਗ੍ਰਾਉਂਡ? ਮੈਂ ਥੋੜ੍ਹਾ ਜਿਹਾ ਹੋਰ ਰਿਲੇਟ ਕਰ ਦੇਵਾਂ। ਹਾਂਜੀ, ਜਿਹਦਾ ਜਵਾਬ ਤੁਹਾਡੇ ਕੋਲ ਹਾਂਜੀ ਹਾਂਜੀ ਕਿਤੇ ਇੱਦਾਂ ਤਾਂ ਨਹੀਂ ਸੀਗਾ ਵੀ ਕੁਲਵੀਰ ਸਿੰਘ ਜੀਰਾ ਆਪਣੇ ਪਿਤਾ ਦੇ ਲਈ ਟਿਕਟ ਭਾਲਦੇ ਸੀ?
पर अफसोसनाक घटना इस करके हैगी इस वेले पूरे मुल्क अंदर जिहड़ी फिरका प्रस्त दे खिलाफ एक जिहड़ी मूवमेंट जिहड़ी खड़ी की जा रही है कांग्रेस कोई कैंप नहीं है कांग्रेस एक जमात है जिन्हें डॉक्टर मनमोहन सिंह भी अगे लिया के प्राइम मिनिस्टर बनाया ज्ञानी जैल सिंह राष्ट्रपति बनाया ਸਾਡੇ ਇਹ ਲੋਕਤੰਤਰਿਕ ਪਾਰਟੀ ਹਰੇਕ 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 ਬੰਦੇ ਨੂੰ ਆਪਣੀ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਲੇਕਿਨ ਜਿਹੜੇ ਫੈਸਲੇ ਹੁੰਦੇ ਸਰ ਕਮਰਾ ਸਰ ਤੁਸੀਂ ਇਹ ਗੱਲ ਕਹਿ ਰਹੇ ਹੋ ਡਾਕਟਰ ਮਨਮੋਹਨ ਸਿੰਘ ਬਾਰੇ ਡਾਕਟਰ ਮਨਮੋਹਨ ਸਿੰਘ ਦੀ ਕਾਬਲੀਅਤ ਸ਼ੱਕ ਹੈ ਤੁਹਾਨੂੰ ਸਾਨੂੰ ਕੋਈ ਸ਼ੱਕ ਨਹੀਂ ਤੁਸੀਂ ਇੱਕ ਗੱਲ ਬਣਾ ਦਿੱਤਾ ਬਣਾ ਦਿੱਤਾ ਦੇਖੋ ਪਾਰਟੀ ਨੇ ਆਖਿਰਕਾਰ ਪਾਰਟੀ ਨੇ ਵਿਦਆਊਟ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜਾਏ ਪ੍ਰਧਾਨ ਮੰਤਰੀ ਬਣਾਇਆ ਬਿਨਾਂ ਇਲੈਕਸ਼ਨ ਲੜਾਏ ਪ੍ਰਧਾਨ ਮੰਤਰੀ ਬਣਾਇਆ ਉਹ ਕਿਉਂ ਨਹੀਂ ਇਸ ਕਰਕੇ ਕਹਿ ਰਹੇ ਉਹ ਕਿਤੇ ਇਲੈਕਸ਼ਨ ਨਹੀਂ ਲੜੇ ਲੜੇ ਹਾਰ ਗਏ ਤੁਸੀਂ ਜਿੱਤੇ ਨਹੀਂ ਗੱਲ ਸਿਰਫ ਇੱਕ ਦੂਜੇ ਪਾਸੇ ਨੂੰ ਤੋਰਨੀ ਸ਼ੁਰੂ ਕਰ ਦਿਓ ਉਹਨਾਂ ਦਾ ਕਿਹੜਾ ਕੈਂਪ ਸੀਗਾ ਕਿਹੜਾ ਉਹਨਾਂ ਨੇ ਇਲੈਕਸ਼ਨ ਲੜਿਆ ਸੀ ਕੈਂਪ ਦੀ ਕੋਈ ਗੱਲ ਨਹੀਂ ਹੈ ਦੇਖੋ ਇਹਦਾ ਮਜਬੂਰੀ ਹੁਣ ਦੁਬਾਰਾ ਪਾਣੇ ਤੁਹਾਡੀ ਮਨਮੋਹਨ ਸਿੰਘ ਲਿਆਉਣ ਨਹੀਂ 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 ਇਹ ਕੋਈ ਉਹ ਨਹੀਂ ਹੈ ਇਹ ਜੋ ਵੀ ਪਾਰਟੀ ਹਾਈ ਕਮਾਂਡ ਪਲੱਸ ਜਿਹੜੀ ਆਰਗੇਨਾਈਜੇਸ਼ਨ ਦਾ ਫੈਸਲਾ ਹੁੰਦਾ ਕੱਲੇ ਲਾਡੀ ਜੀ ਦੇ ਕਹਿਣੇ ਨਾਲ ਜਾਂ ਜੀਰਾ ਜੀ ਦੇ ਕਹਿਣੇ ਨਾਲ ਉਹ ਨਾ ਤਾਂ ਚਲੋ ਫਿਰ ਮੈਨੂੰ ਇੱਕ ਸਵਾਲ ਜਵਾਬ ਦਿਓ ਪ੍ਰਤਾਪ ਸਿੰਘ ਬਾਜਵਾ ਹਰਾਂ ਨੇ ਪ੍ਰਤਾਪ ਸਿੰਘ ਬਾਜਵਾ ਹਰਾਂ ਨੇ ਸਲਾਹ ਦਿੱਤੀ ਕੁਲਵੀਰ ਸਿੰਘ ਜੀਰਾ ਨੂੰ ਤੁਸੀਂ ਰਾਹੁਲ ਗਾਂਧੀ ਨੂੰ ਜਾ ਕੇ ਮਿਲੋ ਦਾ ਮਤਲਬ ਕੀ ਹੈ ਦੇਖੋ ਪ੍ਰਤਾਪ ਸਿੰਘ ਉਹਨਾਂ ਕੋਈ ਕੈਂਪੇਨੀ ਫਿਰ ਪ੍ਰਤਾਪ ਸਿੰਘ ਬਾਜਵਾ ਵੀ ਸਾਡੇ ਪ੍ਰਧਾਨ ਰਹੇ ਨੇ ਪੰਜਾਬ ਕਾਂਗਰਸ ਦੇ ਬਹੁਤ ਲੰਬੇ ਸਮੇਂ ਔਰ ਇੱਕ ਵੱਡੇ ਲੀਡਰਾਂ 'ਚ ਉਹਨਾਂ ਦੀ ਗਿਣਤੀ ਹੈ ਅਗਰ ਉਹਨਾਂ ਦੇ ਨਾਲ ਇੱਕ ਜਾਂ ਦੋ ਜਾਂ ਚਾਰ ਕੋਈ ਵੀ ਆਰਗੇਨਾਈਜੇਸ਼ਨ ਦੇ ਬੰਦੇ ਐਮਏ ਅਲਾਈਡ ਹੁੰਦੇ ਆ ਤਾਂ ਇਹਦੇ 'ਚ ਕੋਈ ਗੁੱਟਬੰਦੀ ਨਹੀਂ ਹੁੰਦੀ ਗੁੱਟਬੰਦੀ ਕੋਈ ਨਹੀਂ ਜੋ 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 ਫੈਸਲਾ ਕਰਨਾ ਪਾਰਟੀ ਹਾਈਕਮਾਂਡ ਨੇ ਕਰਨਾ ਪਾਰਟੀ ਹਾਈਕਮਾਂਡ ਨੇ ਰਾਜਾ ਸਾਹਿਬ ਨੂੰ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਇਲੈਕਸ਼ਨ ਤੋਂ ਪਹਿਲਾਂ ਡਿਕਲੇਅਰ ਕਰਿਆ ਫਿਰ ਤੁਸੀਂ ਕਹੋਗੇ ਵੀ ਇਹ ਪਾਰਟੀ ਹਾਈਕਮਾਂਡ ਨੇ ਬਣਾਇਆ ਇਹਦਾ ਮਤਲਬ ਵਿਧਾਇਕਾਂ ਦਾ ਕੋਈ ਰੋਲ ਨਹੀਂ ਹੈ ਨਹੀਂ ਵਿਧਾਇਕਾਂ ਦਾ ਰੋਲ ਹੈ ਜਿਹੜੀ ਸਰਸੰਮਤੀ ਹੋਈ ਹੈ ਬਾਅਦ 'ਚੋਂ ਬੈਠ ਕੇ ਸਾਰੇ ਵਿਧਾਇਕ ਨਾਲ ਸੀਗੇ ਅੱਜ ਵੀ ਪਾਰਟੀ ਦੇ ਅੰਦਰ ਕੋਈ ਜਿਹੜੀ ਬਗਾਵਤ ਦੀ ਗੱਲ ਹੋ ਰਹੀ ਹੈ ਕੋਈ ਚਿਹਰਾ ਹੀ ਨਹੀਂ ਸਿੰਦਰ ਸਿੰਘ ਗਿੱਲ ਸਿੰਦਰ ਸਿੰਘ ਗਿੱਲ ਇਹ ਕਾਂਗਰਸ ਦੀ ਸਰਕਾਰ ਥੋੜੀ ਹੈ ਪੰਜਾਬ 'ਚ ਕੈਪਟਨ ਦੀ ਸਰਕਾਰ ਹੈ ਇਹਨਾਂ ਨੇ ਕੰਪੇਨ ਵੀ ਇੱਦਾਂ ਹੀ ਸ਼ੁਰੂ ਕੀਤੀ ਸੀ ਕਾਂਗਰਸ ਦਾ ਤਾਂ ਕਿਤੇ ਨਾਮ ਹੀ ਹੈ ਨਹੀਂ ਲੋਬਿੰਗ ਤਾਂ ਹੈਗੀ ਕਾਂਗਰਸ ਤੁਹਾਡਾ ਕੀ ਸੀ ਸਵਾਲ ਮੈਂ ਸਵਾਲ ਕਰ ਰਿਹਾ ਸੀ ਕਿਤੇ ਇੱਦਾਂ ਤਾਂ ਨਹੀਂ ਆ ਵੀ ਅਸੀਂ ਹੋਰ ਸ਼ੀਸ਼ੇ ਨਾਲ ਦੇਖਦੇ ਹੋਈਏ ਜੇ ਬਾਜਵਾ ਕੈਂਪ 'ਤੇ ਸਵਾਲ ਚੁੱਕਦਾ ਪਿਆ ਹੈਗਾ ਇਹਨਾਂ ਲਈ ਤਾਂ ਬਾਜਵਾ ਕੈਂਪ ਹੈ ਨੀਗਾ ਜੇ ਬਾਜਵਾ ਕੈਂਪ 'ਤੇ ਸਵਾਲ ਚੁੱਕਦਾ ਹੋ ਸਕਦਾ ਬਾਜਵਾ ਕੈਂਪ ਅੰਦਰ ਖਾਤੇ ਸਿੱਧੂ ਨੂੰ ਸਪੋਰਟ ਕਰਦਾ ਪਿਆ ਹੋਵੇ ਦੇਖੋ ਸਪੋਰਟ ਵਾਲੀ ਹਲੇ ਨਹੀਂ ਸਥਿਤੀ ਹੋਣੀ ਉਹ ਸਥਿਤੀ 'ਤੇ ਨਹੀਂ ਹਲੇ ਹੋਏਗੀ ਹਾਂ ਇਹ ਗੱਲ ਬਿਲਕੁਲ ਠੀਕ ਹੈ ਵੀ ਕਿਤੇ ਨਾ ਕਿਤੇ ਕੈਂਪਿੰਗ ਜਾਂ ਆਪਣੇ ਲੀਡਰ ਨੂੰ ਹੁਣ ਅੱਗੇ ਲਿਆਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ ਦੇਖੋ ਨਵਜੋਤ ਸਿੱਧੂ ਵਾਲਾ ਫੈਕਟਰ ਬੜਾ ਸਟਰੋਂਗ ਫੈਕਟਰ ਹੈ ਉਹਨੇ 2 ਸਾਲ ਉਹਨੇ ਕੋਈ ਕੰਮ ਜਾਂ ਕੁਛ ਨਹੀਂ ਕੀਤੇ ਉਹਨੇ ਰੌਲਾ ਹੀ ਪਾਇਆ ਉਹਨੇ ਰੌਲਾ ਵੀ ਪਾਇਆ ਕੈਪਟਨ ਸਾਹਿਬ ਨੂੰ ਲਾਉਣ ਦਾ ਹੀ ਉਹਦਾ ਹੋਰ ਕੋਈ ਨਹੀਂ ਜੇ ਕੋਈ ਕਾਬਲੀਅਤ ਬਹੁਤ ਉਸ ਬੰਦੇ 'ਚ ਕੋਈ ਕਾਬਲੀਅਤ ਨਹੀਂ ਰੌਲਾ ਪਾਉਣ 'ਚ ਉਸ ਰੌਲੇ ਨਹੀਂ ਅਸੀਂ ਕੋਈ ਡਰੇ ਸਾਨੂੰ ਕਾਹਦਾ ਡਰ ਪਾਈ ਜੇ ਰੌਲਾ ਉਹਦਾ ਸਾਨੂੰ ਕੀ ਡਰ ਉਹਦੇ 'ਤੇ ਹੁਣ ਮਤਲਬ ਉਹਨੂੰ ਹੁਣ ਮੈਂ ਤਾਂ ਛੋਟਾ ਹੁਣ ਮੈਂ ਕੀ ਕਹਾਂ ਉਹ ਤਾਂ ਸਾਨੂੰ ਉਹਦਾ ਕੋਈ ਡਰ ਨਹੀਂ ਪਾਈ ਜਾ ਰੌਲਾ ਨੇ ਜੋ ਪਾਉਣਾ ਉਹ ਕਿਤੇ ਖੁਸ਼ ਰਹਿ ਹੀ ਨਹੀਂ ਸਕਦਾ ਚਲੋ ਤਾਂ ਮੈਨੂੰ ਇੱਕ ਚੀਜ਼ ਮੈਨੂੰ ਇੱਕ ਸਵਾਲ ਕਾਂਗਰਸ 'ਚ ਵੀ ਖੁਸ਼ ਹੈਗਾ ਬੀਜੇਪੀ 'ਚ ਖੁਸ਼ ਨਹੀਂ ਰਿਹਾ ਹੁਣ ਕੈਪਟਨ ਅਮਰਿੰਦਰ ਸਿੰਘ ਨਵਜੋਤ ਸਿੰਘ ਸਿੱਧੂ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਇਹਨਾਂ 'ਚੋਂ ਕਿਹੜਾ ਲੀਡਰ ਪਸੰਦ ਹੈ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ ਦੇਖੋ ਲੋਕਾਂ ਨੇ ਤੇ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਲਿਆਂਦਾ ਨਾ ਜੇ ਤੁਹਾਨੂੰ ਇਹ ਚਾਹੀਦੇ ਨਾ ਕੈਪਟਨ ਸਾਹਿਬ ਵੀ ਚਾਹੀਦੇ ਨਾ ਸੀਐਮ ਨੇ ਪੰਜਾਬ ਸਿੰਦਰ ਗਿੱਲ ਨਹੀਂ ਪੰਜਾਬ ਨਹੀਂ ਸਿੰਦਰ ਗਿੱਲ ਜਵਾਬ ਦਿਆ ਕਰੋ ਮੈਂ ਜਵਾਬ ਦਿੱਤਾ ਜਵਾਬ ਦਿਆ ਕਰੋ ਤੁਹਾਨੂੰ ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਚਾਹੀਦੇ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਤੇ ਉਹ ਲੋਕਾਂ ਦੀ ਚੁਆਇਸ ਨਾਲ ਹੀ ਬਣੇ ਆ ਅਸੀਂ ਲੋਕਾਂ ਦੀ ਦੇਖੋ
ਲੋਕਾਂ ਨੇ ਚੁਣਿਆ ਨਾ, ਮੈਂਡੇਟ ਦੇਤਾ 100% ਮੈਂਡੇਟ ਨਹੀਂ ਹੁੰਦਾ, ਜਿੰਨੇ ਉਹਨਾਂ ਨੂੰ ਸੀਟਾਂ ਦੀ ਲੋੜ ਸੀ ਉਸ ਹਿਸਾਬ ਨਾਲ ਸਭ ਹੈ ਨਹੀਂ ਜਵਾਬ ਪਰਸੈਂਟੇਜ ਦੇ ਨਾਲ ਹੀ ਨਹੀਂ, ਪਿੰਡ ਘਮਾਨ ਤੋਂ ਆਇਆ ਤੇ ਤੁਸੀਂ ਮੈਨੂੰ ਘਮਾਈ ਜਾਂਦੇ ਹੋ। ਇੱਕ ਹੋਰ ਛੋਟਾ ਬ੍ਰੇਕ ਲਵਾਵਾਂਗੇ, ਬ੍ਰੇਕ ਲਵਾਵਾਂਗੇ, ਬ੍ਰੇਕ ਤੋਂ ਵਾਪਸ ਆਏਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਕੈਪਟਨ ਨੂੰ ਕੌਣ ਲਾਉਣਾ ਚਾਹੁੰਦਾ ਸਵਾਲ ਹੈ, ਬੜਾ ਮਹੱਤਵਪੂਰਨ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਇਸ ਸਵਾਲ ਤੇ ਟਿਕੇ ਹੋਏ ਹਾਂ ਕਿਉਂਕਿ ਪੰਜਾਬ ਦੀ ਸਿਆਸਤ ਨਾਲ ਜੁੜਿਆ ਹੋਇਆ ਸਵਾਲ ਹੈ ਤੇ ਇਸ ਸਵਾਲ ਦੇ ਪਿੱਛੇ ਕਿਹੜਾ ਹਾਈਕਮਾਂਡ ਕਲਚਰ ਜਿਹੜਾ ਉਹ ਕੰਮ ਕਰ ਰਿਹਾ, ਇਹ ਸਵਾਲ ਦੁਬਾਰਾ ਆ ਕੇ ਪੁੱਛਾਂਗੇ ਜ਼ਰੂਰ। ਸਵਾਲ ਇੱਕੋ ਕਰ ਰਿਹਾ ਹੈਗਾ, ਬ੍ਰੇਕ ਵਿੱਚ ਵੀ ਚਰਚਾ ਹੁੰਦੀ ਰਹਿੰਦੀ ਹੈ, ਕਈ ਵਾਰੀ ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲੈਣਾ ਕਰੂੰਗਾ। ਇਹਦੇ ਵਿੱਚ ਇੱਕ ਸਵਾਲ ਮਿਲ ਗਿਆ ਮੈਨੂੰ ਕਿ 3 ਸੂਬਿਆਂ ਵਿੱਚ ਮਿਲੀ ਜਿੱਤ ਨੇ ਪੰਜਾਬ ਕਾਂਗਰਸ ਵਿੱਚ ਬਗਾਵਤ ਦੀ ਸਟੇਜ ਤਿਆਰ ਕੀਤੀ ਹੈਗੀ ਹੈ। ਪ੍ਰੋਫੈਸਰ ਮਨਜੀਤ ਸਿੰਘ, ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਬਿਮਾਰ ਤਾਂ ਨਹੀਂ ਕਰਨਾ ਚਾਹੁੰਦਾ ਜਾਂ ਬਿਮਾਰ ਹੈ ਕੈਪਟਨ ਅਮਰਿੰਦਰ ਸਿੰਘ? ਇੱਕ ਉਹਨਾਂ ਦੀ ਮੈਂ ਮੇਰਾ ਸਵਾਲ ਪੂਰਾ ਸੁਣ ਲਓ, ਇੱਕ ਉਹਨਾਂ ਦੀ ਉਮਰ ਦਾ ਹਵਾਲਾ ਦਿੱਤਾ ਮਦਨਦੀਪ ਹੋਰਾਂ ਨੇ, ਤੁਸੀਂ ਨਾਲ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕਰ ਦਿੱਤਾ ਸੀਗਾ, ਇਹ ਉਮਰ ਹੈ ਜਿਹੜੀ ਉਹ ਹਾਈਕਮਾਨ ਤੈਅ ਕਰਦੀ ਹੈ? ਨਹੀਂ ਉਮਰ ਅਮਰ ਦੀ ਕੋਈ ਗੱਲ ਨਹੀਂ ਹੈ, ਉਹ ਤੇ ਵਾਜਪਾਈ ਨੂੰ ਜਦੋਂ ਨਹੀਂ ਵੀ ਸੀ ਬੋਲ ਸਕਦਾ ਉਦੋਂ ਤੱਕ ਵੀ ਉਹ ਲੀਡਰ ਰਹਿ ਸਕਦਾ ਸੀ ਜੇ ਪਾਰਟੀ ਉਹਨੂੰ ਰੱਖਦੀ ਤੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਮਾਓ ਦੀ ਜਦੋਂ ਚੇਅਰਮੈਨ ਮਾਓ ਜਿਹੜਾ ਚੀਨ, ਫਿਰ ਤੁਸੀਂ ਆਪ ਹੀ ਕਹਿ ਰਹੇ ਹੋ ਨਾ, ਇਹਦਾ ਮਤਲਬ ਪਾਰਟੀ ਉਮਰ ਤੈਅ ਕਰਦੀ ਹੈ ਨਾ? ਹਾਂ ਬਿਲਕੁਲ ਬਿਲਕੁਲ, ਫਿਰ ਤੁਸੀਂ ਜਵਾਬ ਦਿਓ ਨਾ ਸਿੱਧਾ ਮੇਰਾ। ਰਾਜਨੀਤਿਕ ਬੰਦੇ ਨੂੰ ਜਦ ਤੱਕ ਰਾਜਨੀਤੀ ਦਾ ਕੋਈ ਬੁਖਾਰ ਚੜ ਕੇ ਨਾ ਮਰ ਜਾਏ ਉਹਨੂੰ ਤੱਕ ਉਹਨੂੰ ਕੁਛ ਨਹੀਂ ਹੁੰਦਾ, ਬਾਕੀ ਸਰੀਰਕ ਕੋਈ ਉਹਦਾ ਮਾਨੇ ਨਹੀਂ ਹੈ, ਭਾਵੇਂ ਉਹ ਬੋਲਦਾ ਭਾਵੇਂ ਨਹੀਂ ਬੋਲਦਾ, ਸਾਹ ਆਉਣਾ ਚਾਹੀਦਾ ਸਿਰਫ ਦਾ ਸਿਰਫ, ਉਦੋਂ ਤੱਕ ਉਹ ਲੀਡਰ ਰਹਿ ਸਕਦਾ। ਇਹ ਮਾਓ ਦਾ ਵੀ ਜਦੋਂ ਬੋਲ ਨਹੀਂ ਸੀ ਸਕਦਾ ਨਾ, ਬਿਲਕੁਲ ਲਿਪ ਰੀਡਿੰਗ ਕਰਦੇ ਸੀ, ਉਦੋਂ ਤੱਕ ਉਹ ਚੇਅਰਮੈਨ ਸਾਹ ਆਉਣਾ ਚਾਹੀਦਾ, ਫਿਰ ਸਿਲੰਡਰ ਦੀ ਗੈਸ ਮੈਂ ਖੜਾਵਾਂ ਰੱਖ ਕੇ ਵੀ ਸੱਤਾ ਸੰਭਾਲ ਜਾ ਸਕਦੀ ਹੈ, ਫਿਰ ਜਿਹੜਾ ਸਾਹ ਵਾਲਾ ਸਿਲੰਡਰ ਦੀ ਗੈਸ ਕੌਣ ਕੱਢਦਾ ਪਿਆ? ਉਹਦਾ ਇਹ ਹੈਗਾ, ਇਹ ਗੱਲ ਠੀਕ ਹੈ। ਤੁਸੀਂ ਇੱਕ ਸਵਾਲ ਵਿੱਚ ਇਹ ਕੀਤਾ ਸੀ ਕਿ ਬਾਜਵੇ ਦਾ ਮਾਲਵੇ 'ਚ ਹੈਗਾ, ਮੈਨੂੰ ਪਤਾ ਹੈਗੇ ਆ ਬੰਦੇ, ਇਹੋ ਜਿਹੀ ਗੱਲ ਨਹੀਂ ਹੈ, ਉਹ ਪ੍ਰਧਾਨ ਰਿਹਾ, ਉਹਦੀਆਂ ਸਾਰੀ ਜਗ੍ਹਾ ਪੋਕਿਟਸ ਹੈਗੀਆਂ ਆ। ਸਵਾਲ ਇਹ ਲੜਾਈ ਇਹ ਠੀਕ ਆ, ਮਨਪ੍ਰੀਤ ਸਿੰਘ ਗੁੱਜੀ ਗੁੱਜੀ ਮਾਰ ਅੰਦਰੋਂ ਵੇਖਦੇ ਹੋਣੇ, ਸਭ ਨੇ ਤੇ ਲੈਂਦੇ ਹੋਣਗੇ ਵੀ ਚਲ ਸ਼ਾਇਦ ਮੇਰਾ ਨੰਬਰ ਲਾਈ ਦੇ। ਮੈਂ ਸਵਾਲ ਸੌਖਾ ਕਰ ਦਿੰਦਾ, ਚੁੱਪ ਚੁੱਪੀ ਕੈਪਟਨ ਨੂੰ ਕੌਣ ਲਾਉਣਾ ਚਾਹੁੰਦਾ? ਰਾਹੁਲ ਗਾਂਧੀ, ਮਨਪ੍ਰੀਤ ਸਿੰਘ ਬਾਦਲ, ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ? ਨਹੀਂ ਨਹੀਂ, ਦੇਖੋ ਉਹਦੇ ਕੋਲ ਕੋਈ ਉੱਥੋਂ ਬਟਨ ਨਾਲ ਨਹੀਂ ਹੋਣਾ ਹੈ ਰਾਹੁਲ ਗਾਂਧੀ, ਰਾਹੁਲ ਗਾਂਧੀ ਨੇ ਇਹਨਾਂ ਬੰਦਿਆਂ ਰਾਹੀਂ ਓਪਰੇਟ ਕਰਨਾ, ਤੇ ਰਾਹੁਲ ਗਾਂਧੀ ਦੀ ਨੈਚੁਰਲੀ ਜਿਹੜੀ ਹੈ ਦੋ ਹੀ ਚੋਇਸ ਹੋਣਗੀਆਂ, ਇੱਕ ਨਵਜੋਤ ਸਿੱਧੂ ਹੋਊਗਾ, ਇੱਕ ਬਾਜਵਾ ਹੋਊਗਾ। ਪਰ ਮੈਨੂੰ ਲੱਗਦਾ ਹੈ ਕਿ ਜੇ ਇਹੋ ਜਿਹੀ ਗੱਲ ਕਰਨੀ ਹੋਵੇ, ਜੇ ਸਿਆਣਾ ਹੋਵੇ ਰਾਹੁਲ, ਤੇ ਉਹ ਬਾਜਵੇ ਵਰਗੇ ਬੰਦੇ ਦੀ ਹੋਣੀ ਚਾਹੀਦੀ। ਉਹਦਾ ਕਾਰਨ ਮੈਂ ਦੱਸ ਰਿਹਾ, ਨਵਜੋਤ ਸਿੱਧੂ ਦੇਖੋ ਬਹੁਤ ਵਧੀਆ ਬੰਦਾ ਆ, ਮੈਂ ਤੇ ਉਹਦੀ ਕਦੀ ਕੋਈ ਕਦੀ ਉਹਦੀ ਪਰਸਨਾ ਨਹੀਂ ਕੀਤੀ, ਪਰ ਜੇ ਉਹਨੂੰ ਲੀਡਰ ਬਣਾ ਤਾ ਇੱਥੇ, ਚੀਫ ਮਿਨਿਸਟਰ ਪੰਜਾਬ 'ਚ ਬਣਾ ਤਾ, ਤੇ ਉਹਦੇ 1 ਮਹੀਨੇ 'ਚ ਖੰਭ ਖੋਏ ਜਾਣੇ ਆ। ਉਹਦਾ ਕਾਰਨ ਇਹ ਹੈ ਕਿ ਜਿੰਨੀ ਇਮਾਨਦਾਰੀ, ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਇੰਨਾ ਸਪੋਰਟ ਕਿਉਂ ਕਰਦੇ ਪਏ? ਮੈਂ ਸਪੋਰਟ ਨਹੀਂ ਕਰ ਰਿਹਾ, ਤੁਸੀਂ ਕਰ ਰਹੇ ਹੋ, ਮੈਂ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ, ਮੈਂ ਤੇ ਪੋਸਿਬਿਲਟੀਜ਼ ਕਹਿ ਰਿਹਾ, ਤੁਸੀਂ ਮੈਨੂੰ ਜਦੋਂ ਨਾ ਲੱਕ ਲੁਕਦੇ ਨੇ, ਮੈਂ ਕਹਿੰਦਾ ਮਾਜੇ ਲੈਣੇ ਉਹਨਾਂ ਕੋਲੋਂ, ਬਣਾ ਕਰੇ ਮੇਰਾ ਕੋਈ ਲੈਣਾ ਦੇਣਾ ਨਹੀਂ। ਜੇ ਇਹ ਜਾਂਦਾ ਤੁਸੀਂ ਇਸ ਤਰੀਕੇ ਸਪੋਰਟ ਕਰਦੇ ਵੀ ਉਹ ਗੰਨਾ ਕਿਸਾਨਾਂ ਦੀ ਸਪੋਰਟ ਕਰਦੇ ਸੀ, ਇਸ ਲਈ ਮੈਂ ਬਾਜਵਾ ਸਾਹਿਬ ਦੇ ਹੱਕ ਵਿੱਚ, ਪੰਜਾਬ ਦੇ ਵਿਕਾਸ ਦੀ ਗੱਲ ਕਰਦੇ, ਇਸ ਲਈ ਮੈਂ ਬਾਜਵਾ ਸਾਹਿਬ ਦੇ ਹੱਕ ਵਿੱਚ। ਤੁਸੀਂ ਰੀਜ਼ਨ ਵੀ ਦੱਸੋ ਨਾ, ਪ੍ਰਤਾਪ ਸਿੰਘ ਬਾਜਵਾ ਦੀ ਸਪੋਰਟ ਕਿਉਂ ਕਰਦੇ ਪਏ ਹੋ? ਕਿਉਂਕਿ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਚਿਹਰਾ ਬਣਾ ਕੇ ਪੰਜਾਬ 'ਚ ਵੋਟਾਂ ਹਾਸਲ ਕੀਤੀਆਂ। ਬਿਲਕੁਲ, ਇਸੇ ਕਰਕੇ ਚਾਹੇ ਚੀਫ ਮਿਨਿਸਟਰ ਵੀ ਹੈਗੇ ਆ, ਤੇ ਜਦ ਤੱਕ ਉਹਨਾਂ ਨੂੰ ਕੋਈ ਸੌਲ ਜਿੰਨਾ ਜਦ ਤੱਕ ਚੱਲਣਗੇ ਚਲਾਉਣਗੇ, ਜੇ ਉਹਨਾਂ ਨੇ ਬਦਲਣਾ ਕਹਿ ਰਿਹਾ ਕਿ ਰਾਹੁਲ ਨੇ ਜੇ ਬਦਲਣਾ ਹੋਏ ਤੇ ਕੌਣ ਹੋਊਗਾ? ਮੈਂ ਉਸ ਪੋਸੀਬਿਲਿਟੀ 'ਚ ਦੱਸ ਰਿਹਾ, ਉਸ ਪੋਸੀਬਿਲਿਟੀ ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਬੈਸਟ ਕੈਂਡੀਡੇਟ ਲੱਗਦੇ ਪਏ? ਮੈਨੂੰ ਇਹ ਲੱਗਦਾ ਕਿ ਰੈਲੇਟਿਵਲੀ ਪ੍ਰੈਕਟੀਕਲੀ ਉਹ, ਇਸ ਕਰਕੇ ਮੈਂ ਤੇ ਕਾਰਨ ਦੱਸ ਰਿਹਾ ਕਿ ਨਵਜੋਤ ਸਿੱਧੂ ਇੰਨੇ ਇਮਾਨਦਾਰ ਇੰਨੇ, ਪਰ ਉਹਨਾਂ ਦੀ ਇੱਕ ਦਿੱਕਤ ਇਹ ਹੈ ਕਿ ਹੀ ਇਜ਼ ਨਾਟ ਅ ਟੀਮ ਲੀਡਰ, ਉਹ ਆਪਣੇ ਦੇ ਉੱਤੇ ਕੈਮਰਾ ਇੰਨਾ ਫੋਕਸ ਰੱਖਦੇ ਆ ਕਿ ਉਹ ਬਾਕੀ ਪਾਰਟੀ ਐਮ ਐਲ ਏ ਕਿੱਧਰ ਨੂੰ ਰਾਤੋ ਰਾਤ ਭੱਜ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਇਹ ਡੱਡੂਆਂ ਨੂੰ ਇਕੱਠੇ ਕਰਕੇ ਰੱਖਣਾ ਨਵਜੋਤ ਸਿੱਧੂ ਦੇ ਵੱਸ ਦੀ ਗੱਲ ਨਹੀਂ ਹੈ। ਠੀਕ ਹੈ, ਮੈਂ ਤੁਹਾਡੇ ਸਵਾਲ ਤੇ ਆਉਂਗਾ। ਫੈਰੀ ਸੋਫਤ, ਤੁਸੀਂ ਜਿਹੜਾ ਪਹਿਲਾਂ ਇਸ਼ੂ ਸ਼ੁਰੂ ਕੀਤਾ ਸੀ, ਵੈਸੇ ਤਾਂ ਤੁਸੀਂ ਆਪਦੇ ਆਪ ਨੂੰ ਡਿਫੈਂਸਿਵ ਲਾਈਨ ਵਿੱਚ ਲੈ ਕੇ ਆਏ ਸੀਗੇ, ਕੰਮਾਂ ਦੀ ਗੱਲ ਕੋਈ ਨਹੀਂ ਕਰਦਾ ਪਿਆ, ਚਿਹਰਿਆਂ ਦੀ ਗੱਲ ਹੋ ਰਹੀ ਹੈ ਕਿ ਵੱਡਾ ਚਿਹਰਾ ਪ੍ਰਤਾਪ ਸਿੰਘ ਬਾਜਵਾ, ਪੁਰਾਣੇ ਸਿਆਸਤਦਾਨ ਹੈ, ਇਸ ਲਈ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਬਦਲ ਹੋ ਸਕਦੇ ਜੇ ਕਾਂਗਰਸ ਚਾਹੁੰਦੀ ਹੈ ਤਾਂ, ਕੰਮ ਦੇ ਆਧਾਰ ਦੇ ਉੱਤੇ ਬਦਲ ਤੁਸੀਂ ਕੀ ਚਾਹੁੰਦੇ ਹੋ? ਦੇਖੋ ਕੰਮ ਦੇ ਆਧਾਰ ਨਾਲ ਚਾਹੇ ਕਿ ਬਦਲ ਹੋਣਾ ਨਹੀਂ ਚਾਹੀਦਾ, ਨਹੀਂ ਦੇਖੋ ਬਦਲ ਜਦ ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਕਹਿ ਦੇਣ ਕਿ ਮੇਰੇ ਤੋਂ ਹੁਣ ਨਹੀਂ ਹੁੰਦਾ, ਮੇਰੀ ਉਮਰ ਹੋ ਗਈ, ਮੈਂ ਨਹੀਂ ਕਰ ਸਕਦਾ, ਦੇਖੋ ਜਦ ਇੱਕ ਪਾਸੋਂ ਰੈਲੀਵੈਂਟ ਚੀਜ਼ਾਂ ਕਰੋ ਨਾ ਤੁਸੀਂ, ਰੈਲੀਵੈਂਟ ਦੇਖੋ ਸਾਰਾ ਟਾਈਮ ਮਤਲਬ ਮਹਿਲ ਦੇ ਵਿੱਚ ਰਹਿਣਾ, ਠੀਕ ਹੈ, ਬਾਹਰ ਜਨਤਾ ਦੇ ਵਿੱਚ ਨਹੀਂ ਨਿਕਲਣਾ, ਉਸ ਤੋਂ ਇਲਾਵਾ ਕਿਸੇ ਕੰਮ ਦੇ ਉੱਤੇ ਹਰ ਪੱਖੋਂ ਇਹਨਾਂ ਦੇ ਆਪਣੇ ਐਮ ਐਲ ਏ ਕਹਿਣੇ ਸ਼ੁਰੂ ਹੋ ਗਏ ਕਿ ਕਹਾ ਅਸੀਂ ਆਹ
कदे कोई एमएलए कह दिंदा है, उस तो पहला 40 एमएलए इकट्ठे होके कैप्टन साहब को गए सी, उस चीज दे उत्ते कोई एक्शन नहीं लिता, ठीक है। दा इदा मतलब है बिचो बिच कुछ ना कुछ, मतलब एमएलए आम आदमी पार्टी को सलाह दे सकती है कैप्टन साहब, सेकंडली फेरी सोफत आम आदमी पार्टी को सलाह दे सकती है कैप्टन साहब ने, तुसी ने दसो ना भी जिन्ना समय तुसी राज, एक मिनट एक मिनट, जिन्ना समय तुसी राज कीता है असी आपदे एलओपी बलते आते ना साडे तो को सिखो दे सकते हो सलाह, नहीं नहीं देखो मैं इस चीज उत्ते थोड़े कोल आना, यह तो पार्टी कमांड नूं भी चाहे राहुल गांधी ने उन्होंने चाहिए भी जे नहीं हुण कैप्टन साहब फेल ने तो तुसी चाहे किसी एक एम एल किसी एम एल ए फ्रॉम कांग्रेस दे विचों दी चाहे इत्थे ਮੋਹਾਲੀ ਦਾ ਬਲਬੀਰ ਸਿੰਘ ਠੀਕ ਹੈ ਫਿਰ ਜੋ ਫਿਰ ਜੋ ਬਸ ਠੀਕ ਹੈ ਇਹਦਾ ਮਤਲਬ ਸੁਖਪਾਲ ਸਿੰਘ ਕੰਮ ਕਰ ਸੁਖਪਾਲ ਸਿੰਘ ਕਰ ਕੰਮ ਕਰ ਤੁਹਾਡੇ ਨਾਲ ਠੀਕ ਹੈ ਨਹੀਂ ਜਿਹੜੀ ਜਿਹੜੀ ਗੱਲ ਕਹਿ ਰਹੇ ਹੋ ਮਦਨਦੀਪ ਇਹਨਾਂ ਨੇ ਗੱਲ ਕਹੀ ਆ ਕਿ ਰਾਹੁਲ ਗਾਂਧੀ ਇੱਕ ਮਿੰਟ ਪਲੀਜ਼ ਰਾਹੁਲ ਗਾਂਧੀ ਨੂੰ ਚਾਹੀਦਾ ਹੈ ਕਿ ਜਿਹੜੇ ਕੰਮ ਕਰਨ ਵਾਲੇ ਹੈਗੇ ਉਹਨੂੰ ਅੱਗੇ ਲੈ ਕੇ ਆਵੇ ਇਹਨਾਂ ਨੇ ਇਹ ਨਹੀਂ ਕਿਹਾ ਮਦਨਦੀਪ ਇਹਨਾਂ ਨੇ ਇਹ ਨਹੀਂ ਕਿਹਾ ਕਿ ਇੱਥੋਂ ਦੇ ਵਿਧਾਇਕਾਂ ਨੂੰ ਪੁੱਛਣਾ ਚਾਹੀਦਾ ਕਿ ਕਿਹੜਾ ਲੀਡਰ ਪਸੰਦ ਹੈ ਦੇਖੋ ਕੋਈ ਵੀ ਨਾਮ ਰਿਕਮੈਂਡ ਕਰਦੇ ਨੇ ਉਹਦੇ ਵਿੱਚ ਸਾਰੇ ਹੀ ਸਹਿਮਤੀ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਵੀ ਕਹਿ ਰਿਹਾ ਸੀ ਅਸਲ 'ਚ ਨਾ ਜਿਹੜਾ ਟ੍ਰੈਡੀਸ਼ਨਲ ਪੋਲੀਟੀਕਲ ਫੋਬੀਆ ਨਾ ਇਹ ਸਾਡੇ ਜਿਹੜੇ ਦਿਮਾਗ ਆ ਉਹਨੂੰ ਤਾਂ ਬਹੁਤ ਸਾਰਾ ਕਬਜ਼ਾ ਉਹਦਾ ਹੈ ਬੇਸਿਕਲੀ ਇਹ ਜਿਵੇਂ ਪ੍ਰੋਫੈਸਰ ਸਾਹਿਬ ਕਹਿ ਰਹੇ ਆ ਪ੍ਰੋਫੈਸਰ ਸਾਹਿਬ ਆਪਦੇ ਜਿਹੜੀ ਇਹਨਾਂ ਦੀ ਅਸਲ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਉਹਦੇ ਉਲਟ ਗੱਲਾਂ ਕਰ ਰਹੇ ਆ ਮੇਰੇ ਖਿਆਲ ਦੇ ਮੁਤਾਬਕ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਉਭਾਰ ਜਿਹੜਾ ਹੈਗਾ ਆ ਇਹ ਸਾਡੀ ਰਾਜਨੀਤੀ ਦੇ ਲਈ ਨਾ ਇੱਕ ਇਹ ਸ਼ੁਭ ਸ਼ਗਨ ਹੈ ਸਗੋਂ ਇਹ ਚੰਗੀ ਗੱਲ ਹੈਗੀ ਹੈ ਅਸੀਂ ਇਹ ਕੋਈ ਠੇਕਾ ਨਹੀਂ ਮਤਲਬ ਦਿੱਤਾ ਹੋਇਆ ਵੀ ਤੁਸੀਂ ਟ੍ਰੈਡੀਸ਼ਨਲੀ ਜਿਹੜੇ ਤੁਹਾਡੇ ਪਿਤਰੀਕ ਸੱਤਾ ਜਿਹੜੀ ਹੈਗੀ ਉਹੀ ਚੱਲਦੀ ਆਵੇ ਵੀ ਜੇ ਬਾਜਵਾ ਰਾਜਨੀਤੀ ਦੇ ਵਿੱਚ ਹੈਗੇ ਆ ਪੁਰਾਣੇ ਸਮੇਂ ਤੋਂ ਅਤੇ ਇਸ ਕਰਕੇ ਉਹਨਾਂ ਦੇ ਅਧਿਕਾਰ ਬਣਦਾ ਆ ਜਿਹੜੀ ਅਧਿਕਾਰ ਵਾਲੀ ਜਿਹੜੀ ਰਾਜਨੀਤੀ ਹੈਗੀ ਆ ਇਹ ਬਿਲਕੁਲ ਨਹੀਂ ਚਾਹੀਦੀ ਤੁਸੀਂ ਸਿੱਧੂ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹੋ ਮੈਂ ਮੁੱਖ ਮੰਤਰੀ ਬਣਾਉਣਾ ਚਾਹੁੰਦਾ ਸੋ ਲੜਾ ਗੱਲ ਕੋਈ ਇਹ ਗੱਲ ਇਹ ਨਹੀਂ ਕਹਿੰਦਾ ਪਿਆ ਕੈਪਟਨ ਅਮਰਿੰਦਰ ਸਿੰਘ ਨੂੰ ਹਾਂ ਕੋਈ ਗੱਲ ਇਹ ਨਹੀਂ ਕਹਿੰਦਾ ਪਿਆ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦਾ ਗੱਲ ਨਾ ਨਾ ਕਰੋ ਮੈਂ ਤੁਹਾਨੂੰ ਜਵਾਬ ਦੇ ਰਿਹਾ ਵੀ ਮੈਂ ਮੁੱਖ ਮੰਤਰੀ ਨਹੀਂ ਬਣਾਉਣਾ ਚਾਹੁੰਦਾ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾਉਣਾ ਹੈ ਕਾਂਗਰਸ ਨੇ ਬਣਾਉਣਾ ਆ ਮੁੱਖ ਮੰਤਰੀ ਚੋਣ ਕਾਂਗਰਸ ਨੇ ਕਰਨੀ ਅਸੀਂ ਨਹੀਂ ਕਰਨੀ ਮੈਂ ਗੱਲ ਕਰ ਰਿਹਾ ਕਿ ਰਾਜਨੀਤੀ ਦੇ ਵਿੱਚ ਜਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਜਿਹੜਾ ਨਵੇਂ ਉਭਾਰ ਆ ਰਹੇ ਆ ਨਵੇਂ ਉਹਨੂੰ ਸਵੀਕਾਰ ਕਰਨਾ ਚਾਹੀਦਾ ਹਾਂ ਸਵੀਕਾਰ ਕਰਨਾ ਚਾਹੀਦਾ ਨਵੀਂ ਲੀਡਰਸ਼ਿਪ ਸਿਰਫ ਪੰਜਾਬ 'ਚ ਨਹੀਂ ਹੈਗੀ ਬਿਹਾਰ ਦੇ ਵਿੱਚ ਅੱਜ ਤੁਸੀਂ ਦੇਖੋ ਠੀਕ ਨਾ ਬਿਹਾਰ ਦੇ ਵਿੱਚ ਨਿਤੀਸ਼ ਨੂੰ ਕੌਣ ਟੱਕਰ ਦੇ ਰਿਹਾ ਤੇਜਸਵੀ ਦੇ ਰਿਹਾ ਯੰਗ ਹੈਗਾ ਜੇ ਮੋਦੀ ਸਾਹਿਬ ਨੂੰ ਟੱਕਰ ਦੇ ਰਿਹਾ ਤਾਂ ਰਾਹੁਲ ਗਾਂਧੀ ਦੇ ਰਿਹਾ ਯੰਗ ਹੈਗਾ ਸੋ ਜਿਹੜੀ ਮਤਲਬ ਅਸੀਂ ਕਹੀਏ ਕਿ ਹਾਲੇ ਉਹਦੇ ਕੋਲ ਜੀ ਸੰਭਾਲਣ ਦਾ ਜਿਹੜੀ ਉਹਦੇ ਕੋਲ ਇੱਕ ਵੇਲੇ ਇਹ ਵੀ ਹੈਗਾ ਸੀ ਕਿ ਜਦੋਂ ਇਹ ਸੋਚਿਆ ਜਾਂਦਾ ਸੀ ਜੇ ਇੰਦਰਾ ਗਾਂਧੀ ਮਰ ਗਈ ਤਾਂ ਬਾਅਦ 'ਚ ਦੇਸ਼ ਨੂੰ ਪ੍ਰਧਾਨ ਮੰਤਰੀ ਨਹੀਂ ਮਿਲਣਾ ਸੋ ਇਸ ਤਰ੍ਹਾਂ ਦੀ ਜਿਹੜੀ ਸੋਚ ਹੈਗੀ ਹੈ ਇਹ ਫੋਬੀਆ ਆ ਇਹ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ ਦੇ ਮੁਤਾਬਕ ਪੋਲੀਟੀਕਲੀ ਜਿਹੜਾ ਨਵਜੋਤ ਸਿੰਘ ਸਿੱਧੂ ਵੀ ਮਚੋਰ ਹੈਗਾ ਔਰ ਸੰਕਟ ਜਿਹੜਾ ਕਾਂਗਰਸ ਦੇ ਵਿੱਚ ਇਸ ਵੇਲੇ ਉੱਭਰ ਰਿਹਾ ਆ ਉਹਦੇ 'ਤੇ ਫੋਕਸ ਕਰਨ ਦੀ ਲੋੜ ਹੈਗੀ ਹੈ ਇਹ ਸੰਕਟ ਪੂਰੇ ਦੇਸ਼ ਲਈ ਠੀਕ ਨਹੀਂ ਹੈਗਾ ਇਕੱਲਾ ਪੰਜਾਬ ਲਈ ਉਹ ਜਵਾਬ ਇਹੀ ਹੈਗਾ ਕਿ ਮੈਨੂੰ ਕੋਈ ਸ਼ੱਕ ਨਹੀਂ ਹੈ ਸਿੱਧੂ ਦੀ ਜਿਹੜੀ ਇੰਟੈਂਸ਼ਨ ਦੇ ਵਿੱਚ ਉਹ ਦੋ ਬਹੁਤ ਸੋਹਣੇ ਪ੍ਰਪੋਜ਼ਲ ਲੈ ਕੇ ਆਇਆ ਜਿਹੜੇ ਦੋਵੇਂ ਕਾਂਗਰਸ ਨੇ ਰਿਜੈਕਟ ਕਰਤੇ ਇੱਕ ਤਾਂ ਸ਼ਰਾਬ ਦੀ ਪਾਲਿਸੀ ਸਰਕਾਰ ਇਹ ਸਰਕਾਰ ਠੇਕੇ ਆਪਣੇ ਕੋਲ ਲੈ ਲਏ ਤਾਂ ਪੈਸਾ ਜ਼ਿਆਦਾ ਬਚੂਗਾ ਦੂਸਰਾ ਇਹ ਸੀ ਤਮਿਲਨਾਡੂ ਵਾਂਗੂ ਔਰ ਦੂਸਰਾ ਸੀ ਇਹ ਕਿ ਜਿਹੜੀ ਨੈਸ਼ਨਲਾਈਜ਼ ਕਰੋ ਸਰਕਾਰ ਆਪਣੇ ਹੱਥ ਕਾਰਪੋਰੇਸ਼ਨ ਜਿਹੜੀ ਰੇਤਾ ਬਜਰੀ ਅਤੇ ਸਸਤੀ ਰੇਤਾ ਬਜਰੀ ਦੋਵੇਂ ਉਹਨਾਂ ਨੇ ਰਿਜੈਕਟ ਕਰਤੇ ਇਹਦਾ ਮਤਲਬ ਇਹ ਹੈ ਕਿ ਜੇ ਉਹ ਕੱਲ ਨੂੰ ਲੀਡਰ ਵੀ ਬਣੂਗਾ ਤੇ ਆਹ ਹੀ ਮੁਸੀਬਤਾਂ ਉਹਨੂੰ ਫਿਰ ਸਾਹਮਣੀਆਂ ਕਰਨੀਆਂ ਠੀਕ ਹੈ ਤੁਹਾਡੇ ਕੋਲ ਪ੍ਰਸਮਜੀਤ ਸਿੰਘ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਪ੍ਰਸਮਜੀਤ ਸਿੰਘ ਜੇ ਇਹ ਤੁਸੀਂ ਇਹ ਇਸ ਗੱਲੋਂ ਇਹ ਗੱਲ ਚੁੱਕ ਰਹੇ ਹੋ ਕਿ ਜਿਹੜਾ ਕੰਮ ਵਾਲਾ ਬੰਦਾ ਉਹਨੂੰ ਪਿੱਛੇ ਰੱਖਿਆ ਜਾਵੇ ਫਿਰ ਦਾ ਮਤਲਬ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਇਹਦਾ ਮਤਲਬ ਤਾਂ ਫਿਰ ਇਹੀ ਹੋਇਆ ਨਾ ਮੈਂ ਹੋਰ ਗੱਲ ਜੇ ਨਵਜੋਤ ਸਿੰਘ ਸਿੱਧੂ ਨੇ ਤੁਸੀਂ ਆਪ ਇਹ ਗੱਲ ਕੀਤੀ ਨਵਜੋਤ ਸਿੰਘ ਸਿੱਧੂ ਜੇ ਦੋਨੋਂ ਪਾਲਿਸੀਸ ਲੈ ਕੇ ਆਏ ਆ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਰਿਜੈਕਟ ਕਰ ਦਿੱਤੀਆਂ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਤੇ ਤੁਸੀਂ ਦੂਜੀ ਸਪੋਰਟ ਕਰ ਰਹੇ ਹੋ ਪ੍ਰਤਾਪ ਸਿੰਘ ਬਾਜਵਾ ਨੂੰ ਅੱਗੇ ਲਿਆਉਣ ਦੀ ਗੱਲ ਪਹਿਲੀ ਗੱਲ ਇਹਦਾ ਵੀ ਕਰ ਸਕਦੇ ਹੋ ਸਵਾਲ ਲੈ ਲਓ ਪ੍ਰਸਮਜੀਤ ਸਵਾਲ ਦਿਓ ਇਹਦਾ ਮਤਲਬ ਇਹ ਬਣਦਾ ਹੈ ਕਿ ਕੰਮ ਵਾਲੇ ਬੰਦੇ ਨੂੰ ਪਿੱਛੇ ਰੱਖੋ ਜਿਹੜਾ ਵਿਰਸਾ ਜਿਹਦਾ ਚੱਲਦਾ ਪਿਆ ਵਿਰਾਸਤ ਜਿੰਦੀ ਚੱਲਦੀ ਪਈ ਉਹਨੂੰ ਅੱਗੇ ਰੱਖੋ ਇਸ ਤਰ੍ਹਾਂ ਮੈਂ ਨਹੀਂ ਕਹਿ ਰਿਹਾ ਮੈਂ ਇਹ ਕਹਿ ਰਿਹਾ ਕਿ ਸਿੱਧੂ ਟੀਮ ਲੀਡਰ ਨਹੀਂ ਹੈਗਾ ਨੈਸ਼ਨਲ ਮੇਰੀ ਗੱਲ ਨਹੀਂ ਇਹਦਾ ਮਤਲਬ ਇਹ ਆ ਨਹੀਂ ਪ੍ਰੈਸਾ ਤੁਸੀਂ ਉਹ ਜੇ ਤੁਸੀਂ ਗੱਲ ਪ੍ਰੈਸਾ ਮੈਂ ਤੁਹਾਨੂੰ ਬੋਲਣ ਦੇਣਾ ਮੈਂ ਤੁਹਾਨੂੰ ਬੋਲਣ ਵਿੱਚ ਉਹ ਗੱਲ ਨਹੀਂ ਗੱਲ ਖਤਮ ਕਰ ਦਿਓ ਤੁਸੀਂ ਗੱਲ ਕਰ ਰਹੇ ਹੋ ਗੱਲ ਤੇ ਖਤਮ ਕਰ ਦਿਓ ਮਲਦੀ ਬੰਨਾਂ ਨੂੰ ਗੱਲ ਕਹਿ ਲੈਂਦਾ ਮੈਂ ਆਰਾਮ ਨਾਲ ਗੱਲ ਕਰ ਹਾਂ ਪੂਰੀ ਕਰ ਮੈਂ ਇਹ ਕਹਿਣੀ ਚਾਹੁੰਦਾ ਕਿ ਨੋ ਡਾਊਟ ਕਿ ਸਿੱਧੂ ਬਹੁਤ ਪਾਪੂਲਰ ਲੀਡਰ ਆ ਇਮਾਨਦਾਰ ਵੀ ਹੈ ਹਰਮਨ ਪਿਆਰਾ ਵੀ ਆ ਲੋਕ ਵੀ ਉਹਦੇ ਨਾਲ ਆ ਪਰ ਇਹ ਜਿਹੜੇ ਚੁਣੇ ਹੋਏ ਆ 77-78 ਬੰਦੇ ਉਹਨਾਂ ਨੂੰ ਨਾਲ ਲੈ ਕੇ ਚੱਲ ਲੈਣਾ ਭਾਂਤ ਭਾਂਤ ਦੀ ਮੂਲੀ ਨੂੰ ਔਰ ਜਿੰਨਾ ਇਹ ਸਾਰੇ ਅੰਦਰੋਂ ਸਿਸਟਮ ਗਲਿਆ ਪਿਆ ਉਹਨੂੰ ਸਾਂਭ ਲੈਣਾ ਮੈਨੂੰ ਹਾਲ ਦੀ ਕੜੀ ਨਹੀਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਟੀਮ ਲੀਡਰ ਨਹੀਂ ਲੱਗਦੇ ਇਹ ਗੱਲ ਫਿਰ ਕੈਪਟਨ ਸਾਹਿਬ ਟੀਮ ਲੀਡਰ ਹੈ
ਕੈਪਟਨ ਸਾਹਿਬ ਦਾ ਇੱਕ ਪੁਰਾਣਾ ਬੋਲਬਾਲਾ ਉਹ ਵਿੱਚੇ ਰਲੇ ਹੋਏ ਆ ਜਿਵੇਂ ਬਾਕੀ ਦੇ ਆ ਕਿਤੇ ਕੁਝ ਕਰ ਲਿਆ ਕੁਝ ਛੱਡਤਾ ਗੰਢ ਧੁੱਪ ਕਰੀ ਜਾਂਦੇ ਆ ਜਿਹੜੇ ਇਹਨਾਂ ਨੇ ਕਿਹਾ ਹੈ ਕਿ ਆਹ ਪਾਲਿਸੀਜ਼ ਲੈ ਕੇ ਆਏ ਜੇ ਰੇਤੇ ਨੂੰ ਇੱਥੋਂ ਦਾ ਜਿਹੜਾ ਸਥਾਨਕ ਜਿਹੜਾ ਮਾਫੀਆ ਹੈ ਉਹਦੇ ਗਲਬੇ 'ਚੋਂ ਕੱਢ ਕੇ ਜੇ ਉਹਨੂੰ ਓਪਨ ਕਰ ਦਿੰਦੇ ਆ ਜੇ ਦੇਸ਼ ਦੇ ਅੱਗੇ ਰੱਖ ਦਿੰਦੇ ਤਾਂ ਮਾੜੀ ਗੱਲ ਕੀ ਹੈਗੀ ਆ ਜੇ ਨਵਜੋਤ ਸਿੰਘ ਸਿੱਧੂ ਹੁਣੀ ਇਸ ਤਰ੍ਹਾਂ ਦੇ ਚੰਗੇ ਕੰਮ ਕਰਨਾ ਚਾਹੁੰਦੇ ਆ ਜੇ ਕਾਂਗਰਸ ਨਹੀਂ ਕਰਨ ਦੇਣਾ ਚਾਹੁੰਦੀ ਤਾਂ ਕਾਂਗਰਸ ਦੇ ਵਿੱਚੋਂ ਕਰਪਟ ਜਿਹੜੇ ਬੰਦੇ ਹੈਗੇ ਨਹੀਂ ਕਰਨ ਦੇਣਾ ਚਾਹੁੰਦੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਅੱਜ ਤੱਕ ਐਲੀਗੇਸ਼ਨ ਕਿਸੇ ਕਰਪਸ਼ਨ ਦਾ ਨਹੀਂ ਹੈਗਾ ਜਿਹੜੀ ਚੰਗੀ ਗੱਲ ਹੈਗੀ ਹੈ ਔਰ ਇਸ ਤਰ੍ਹਾਂ ਦੇ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ ਪ੍ਰਤਾਪ ਸਿੰਘ ਬਾਜਵਾ ਬਾਰੇ ਚੰਗੀ ਤਰ੍ਹਾਂ ਜਾਣਦੇ ਆ ਮੈਂ ਜੋ ਉਹਨੂੰ ਇਸ਼ੂ ਨਹੀਂ ਬਣਾਉਣਾ ਚਾਹੁੰਦਾ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਆਪਣਾ ਜਿਹੜਾ ਮਤਲਬ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਉਹਦਾ ਆਪਣਾ ਇੱਕ ਜੇ ਮਾਫੀਆ ਦੀ ਗੱਲ ਕਰੀਏ ਤਾਂ ਪ੍ਰਤਾਪ ਸਿੰਘ ਬਾਜਵਾ ਦਾ ਵੀ ਨਾਂ ਚਮਕਦਾ ਉਹਦੇ ਵਿੱਚ ਹੈਗਾ ਮੈਨੂੰ ਨਹੀਂ ਪਤਾ ਵੀ ਇਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਕਿਵੇਂ ਆਦਰਸ਼ਵਾਦੀ ਲੱਗਦੇ ਆ ਮੈਂ ਹੋਰ ਛੋਟਾ ਬ੍ਰੇਕ ਲੈਣਾ ਇੱਕ ਹੋਰ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਆ ਜਿਹੜਾ ਉਹ ਪੁੱਛਣਾ ਲਾਜ਼ਮੀ ਹੈਗਾ ਅਸੀਂ ਵਾਰ ਵਾਰ ਪੁੱਛ ਰਹੇ ਹੈਗੇ ਹਾਂ ਪੰਜਾਬ ਦੇ ਵਿੱਚ ਕੈਪਟਨ ਤਾਂ ਨਹੀਂ ਬਦਲਣਾ ਚਾਹੁੰਦਾ ਕੋਈ ਜੇ ਕੈਪਟਨ ਕੋਈ ਕੌਣ ਬਦਲਣਾ ਚਾਹੁੰਦਾ ਹੈਗਾ ਸਵਾਲ ਇੱਥੇ ਆ ਕੇ ਰੁਕ ਜਾਂਦਾ ਜਦੋਂ ਕੁਲਵੀਰ ਜੀ ਦਾ ਸਵਾਲ ਚੁੱਕਦੇ ਆ ਉਹਨਾਂ ਨੂੰ ਮਨਾ ਲਿਆ ਜਾਂਦਾ ਹੈਗਾ ਜਦੋਂ ਬਲਵਿੰਦਰ ਲਾਡੀ ਸਵਾਲ ਚੁੱਕਦੇ ਹੈਗੇ ਉਹਨਾਂ ਨੂੰ ਕੌਣ ਮਨਾਏਗਾ ਜਾਂ ਉਹਨਾਂ 'ਤੇ ਕੋਈ ਐਕਸ਼ਨ ਹੋਏਗਾ ਸਵਾਲ ਇੱਥੇ ਆ ਕੇ ਨਹੀਂ ਰੁਕਦਾ ਹੈਗਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਣ ਦੀ ਜਿਹੜੀ ਚੀਜ਼ ਹੈ ਕੀ ਹੈ ਮੁੱਖ ਮੰਤਰੀ ਬਦਲਣ ਦਾ ਜਿਹੜਾ ਮੁੱਦਾ ਹੈਗਾ ਉਸ ਨੂੰ ਕਿਤੇ ਜਾਣ ਬੁੱਝ ਕੇ ਉਭਾਰਿਆ ਤਾਂ ਨਹੀਂ ਜਾ ਰਿਹਾ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਲਵਾਂਗੇ ਜੇ ਉਭਾਰਿਆ ਜਾ ਰਿਹਾ ਤਾਂ ਇਸ ਦੇ ਪਿੱਛੇ ਕੌਣ ਹੈ ਇਕੱਲੀ ਦਿੱਲੀ ਤਾਂ ਨਹੀਂ ਸਵਾਲ ਇੱਕ ਪੁੱਛ ਰਿਹਾ ਕਿ ਤਿੰਨ ਸੂਬਿਆਂ 'ਚ ਮਿਲੀ ਜਿੱਤ ਨੇ ਪੰਜਾਬ ਕਾਂਗਰਸ ਵਿੱਚ ਬਗਾਵਤ ਦੀ ਸਟੇਜ ਤਿਆਰ ਕੀਤੀ ਹੈ ਉਦੇ ਸਿੰਘ ਰਠੌਰ ਜੀ ਤੁਹਾਡੇ ਤੋਂ ਥੋੜ੍ਹਾ ਜਿਹਾ ਮੁੱਦਾ ਭਟਕ ਗਿਆ ਹੈ ਨਾ ਸਵਾਲ ਤੁਹਾਡੇ ਤੋਂ ਪੁੱਛੇ ਜਾਣੇ ਚਾਹੀਦੇ ਸਾਰੇ ਇਹ ਦਿੱਲੀ ਤਾਂ ਨਹੀਂ ਕੈਪਟਨ ਬਦਲਣਾ ਚਾਹੁੰਦੀ ਬਿਲਕੁਲ ਅੱਜ ਦੀ ਘੜੀ ਤਾਂ ਕੋਈ ਗੱਲ ਹੈ ਹੀ ਨਹੀਂ ਤੁਸੀਂ ਜਿਹੜੀ ਅੱਜ ਦੀ ਘੜੀ ਕਹਿੰਦੇ ਹੋ ਨਾ ਅੱਜ ਦੀ ਘੜੀ ਜਿਹੜੀ ਕਹਿੰਦੇ ਹੋ ਇਹ ਮਸਲਾ ਅੱਜ ਦਾ ਹੀ ਹੋ ਰਿਹਾ ਨਾ ਇਹ ਮਸਲਾ ਅੱਜ ਦਾ ਹੀ ਹੋ ਰਿਹਾ ਮਈ 2019 ਤੋਂ ਬਾਅਦ ਇਸ ਸਵਾਲ ਦਾ ਜਵਾਬ ਵੀ ਤੁਹਾਡਾ ਇਹੀ ਹੋਊਗਾ ਜੂਨ 2019 ਤੋਂ ਬਾਅਦ ਹੀ ਤੁਹਾਡੇ ਇਸ ਸਵਾਲ ਦਾ ਜਵਾਬ ਇਹੀ ਹੋਊਗਾ ਅੱਜ ਦੀ ਘੜੀ ਇਹੋ ਜਿਹਾ ਕੋਈ ਮਸਲਾ ਪਾਰਟੀ ਦੇ ਅੰਦਰ ਨਹੀਂ ਹੈਗਾ ਔਰ ਨਾ ਹੀ ਕੋਈ ਇਹ ਵੈਕਿਊਮ ਵਾਲੀ ਗੱਲ ਹੈ ਜਿਸ ਤਰ੍ਹਾਂ ਮਦਨ ਜੀ ਨੇ ਕਿਹਾ ਪਾਰਟੀਆਂ ਦੇ ਅੰਦਰ ਜਦ ਪੰਜਾਬ ਦੇ ਅੰਦਰ ਬੇਅੰਤ ਸਿੰਘ ਦੀ ਸਰਕਾਰ ਬਣੀ ਉਸ ਤੋਂ ਬਾਅਦ ਕਹਿੰਦੇ ਸੀ ਜੀ ਹੁਣ ਬਦਲ ਕੌਣ ਹੋਏਗਾ ਕੋਈ ਕੌਣ ਚਲਾਏਗਾ ਪੰਜਾਬ ਨੂੰ ਕੈਪਟਨ ਸਾਹਿਬ ਆ ਗਏ ਦੇਖੋ ਇਹ ਸਮਾਂ ਦੀ ਗੱਲ ਹੈ ਸਮਾਂ ਦੇ ਹਿਸਾਬ ਨਾਲ ਹਰ ਬੰਦਾ ਆਉਂਦਾ ਹਰ ਬੰਦਾ ਜਾਂਦਾ ਔਰ ਅੱਜ ਦੀ ਘੜੀ ਪੰਜਾਬ ਕਾਂਗਰਸ ਦੇ ਅੰਦਰ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ ਪੰਜਾਬ ਦਾ ਕੈਪਟਨ ਕਾਂਗਰਸ ਦਾ ਕੈਪਟਨ ਪੰਜਾਬ ਦਾ ਕੈਪਟਨ ਕਾਂਗਰਸ ਦਾ ਕੈਪਟਨ ਕੈਪਟਨ ਅਮਰਿੰਦਰ ਸਿੰਘ ਹੈ ਲੋਕ ਚਾਹੁੰਦੇ ਔਰ ਪੈਨਲ ਤੇ ਵੀ ਮੇਰੇ ਖਿਆਲ 4 ਬੰਦੇ ਨੇ ਇਹੀ ਗੱਲ ਕਹੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਮੈਂ ਬਿਟਵੀਨ ਦੀ ਲਾਈਨਸ ਗੱਲ ਕਰਨਾ ਚਾਹੁੰਦਾ ਇਹਨਾਂ ਨੇ ਕਿਹਾ ਅੱਜ ਦੀ ਘੜੀ ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਬਿਲਕੁਲ ਇਹ ਤਾਂ ਆਨਸਰ ਖੁਦ ਮਤਲਬ ਕਰ ਗਏ ਵੀ ਜਿਹੜੀ ਚੀਜ਼ ਜੋ ਸਿਚੁਏਸ਼ਨਸ ਰਾਈਜ਼ ਹੋ ਰਹੀਆਂ ਨੇ ਪਾਰਟੀ ਦੇ ਵਿੱਚ ਇਹ ਖੁਦ ਇਹਨਾਂ ਨੇ ਰਠੌੜ ਸਾਹਿਬ ਨੇ ਉਸ ਦਾ ਆਨਸਰ ਦਿੱਤਾ ਵੀ ਅੱਜ ਦੀ ਘੜੀ ਤੇ ਜੋ ਚੀਜ਼ਾਂ ਪਾਰਟੀ ਦੇ ਵਿੱਚ ਰਾਈਜ਼ ਹੋਣੀ ਸ਼ੁਰੂ ਹੋਈਆਂ ਇਹ ਆ 2-3 ਮਹੀਨੇ ਲਈ ਨਹੀਂ ਹੋਈਆਂ ਇਹ ਹੋਈਆਂ ਨੇ ਪੋਸਟ ਪਾਰਲੀਮੈਂਟ ਇਲੈਕਸ਼ਨਸ ਤੇ ਉਹ ਤੋਹੀ ਤੁਹਾਡੀ ਗੱਲ ਵੀ ਇਹ ਮਈ 2019 ਤੋਂ ਬਾਅਦ ਕੀ ਆਨਸਰ ਇਹ ਸੇਮ ਰਹੇਗਾ ਵੀ ਅੱਜ ਦੀ ਘੜੀ ਯਾਨੀ ਕਿ ਪੰਜਾਬ ਨੂੰ ਫਿਰ ਇੱਕ ਵਾਰ ਦਿੱਲੀ ਹਿਲਾਉਗੀ ਬਿਲਕੁਲ ਨਹੀਂ ਬਿਲਕੁਲ ਗਲਤ ਹੈ ਜਿਵੇਂ ਆਮ ਆਦਮੀ ਪਾਰਟੀ ਨੂੰ ਦਿੱਲੀ ਹਲਾਉਂਦੀ ਹੈ ਨਹੀਂ ਆਮ ਆਦਮੀ ਪਾਰਟੀ ਨੂੰ ਉਹ ਪੰਜਾਬ ਕਾਂਗਰਸ ਨੂੰ ਫਿਰ ਦਿੱਲੀ ਹਲਾਉਂਦੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ ਤੇ ਅਮਰਿੰਦਰ ਸਿੰਘ ਠੀਕ ਹੈ ਰਠੌਰ ਸਾਹਿਬ ਤੁਸੀਂ ਜਵਾਬ ਬੜਾ ਬਿਹਤਰ ਦਿੱਤਾ ਪਹਿਲਾਂ ਲਾਡੀ ਹੋਣਾ ਵਾਲਾ ਜਿਹੜਾ ਵੀ ਐਪੀਸੋਡ ਹੋਇਆ ਉਹਦੇ ਤੋਂ ਇਹ ਸਾਬਤ ਹੁੰਦਾ ਵੀ ਇੱਕ ਤੇ ਵਿਧਾਇਕ ਸੀਐਮ ਸਾਹਿਬ ਤੋਂ ਖੁਸ਼ ਨਹੀਂ ਉਹਦਾ ਰੀਜ਼ਨ ਲੌਬਿੰਗ ਆ ਭਾਵੇਂ ਉਹਨਾਂ ਦਾ ਵਰਕਿੰਗ ਸਟਾਈਲ ਆ ਰੀਜ਼ਨ ਇਹਨਾਂ ਚੋਂ ਚਲੋ ਇੱਕ ਗੱਲ ਤਾਂ ਚੰਗੀ ਹੈ ਨਾ ਜਿਹੜਾ ਤੁਹਾਡੇ ਤੋਂ ਨਾਰਾਜ਼ ਹੁੰਦਾ ਤੁਸੀਂ ਤਾਂ ਚਾਕੇ ਉਹਨੂੰ ਬਾਹਰ ਕੱਢ ਦਿੰਦੇ ਪਾਰਟੀ ਤੋਂ ਉਹ ਨਵੀਂ ਪਾਰਟੀ ਬਣਾ ਲੈਂਦੇ ਆ ਇਹਨਾਂ ਨੇ ਪਾਰਟੀ ਤੋਂ ਬਾਹਰ ਤਾਂ ਨਹੀਂ ਕੱਢੇ ਨਾ ਡਿਸਪਲਿਨ ਤੇ ਆਉਣਾ ਹੀ ਹੁੰਦਾ ਡਿਸਪਲਿਨ ਤੋਂ ਕੋਈ ਵੀ ਬਾਹਰ ਜਾਏਗਾ ਉਹਦੇ ਤੇ ਐਕਸ਼ਨ ਹੁੰਦਾ ਹੀ ਆ ਹੁਣ ਮੈਨੂੰ ਸਮਾਂ ਥੋੜਾ ਮੈਂ ਤੁਹਾਨੂੰ ਦੱਸਦਾ ਇੱਕ ਤੇ ਇਹ ਗੱਲ ਹੈ ਦੂਜਾ ਜਿਹੜੀ ਗੱਲ ਆਪਾਂ ਡਿਬੇਟ ਹੋਰ ਪਾਸੇ ਹੋ ਗਈ ਵੀ ਸਿੱਧੂ ਨੂੰ ਐਸ ਸੀਐਮ ਜਿਹੜਾ ਕਹਿ ਰਹੇ ਸੀ ਮਦਨ ਜੀ ਤੁਸੀਂ ਸਿੱਧੂ ਦੀ ਇਮਾਨਦਾਰੀ ਦਾ ਜੇ ਸਰਟੀਫਿਕੇਟ ਲੈਣਾ ਨਾ ਉਹਦੇ ਕੰਸਟੀਟਿਊਐਂਸੀ ਦੇ ਵਿੱਚ ਇੱਕ ਮੰਨਾ ਲੀਡਰ ਹੈ ਉਹਦੇ ਕੋਲ ਪੁੱਛਿਓ ਜਾ ਕੇ ਆਰਟੀਆਈ ਦੇ ਵਿੱਚ ਕਿੰਨੀ ਇਨਫੋਰਮੇਸ਼ਨ ਉਸ ਮੁੰਡੇ ਨੇ ਇਕੱਠੀ ਕੀਤੀ ਹੋਈ ਵੀ ਕਿਹੜੇ ਕਿਹੜੇ ਸਕੈਂਡਲ ਉਹਨੇ ਕੰਸਟੀਟਿਊਐਂਸੀ ਤੁਸੀਂ ਮੰਨਾ ਸਾਰਾ ਕੋ ਲੈ ਰਹੇ ਹੋ ਤੁਸੀਂ ਸਾਰਾ ਨਹੀਂ ਉਹ ਫੇਸਬੁੱਕ ਤੇ ਮੈਂ ਕਹਦਾ ਸਾਰਾ ਲੈਣੇ ਦੁਨੀਆ ਸੁਣਦੀ ਤੁਹਾਡੇ ਕੋਲ ਸਬੂਤ ਹੈਗੇ ਦੁਨੀਆ ਸੁਣਦੀ ਹੈ ਤੁਹਾਡੇ ਕੋਲ ਸਬੂਤ ਹੈਗੇ ਮੇਰੇ ਕੋਲ ਕੋਈ ਸਬੂਤ ਨਹੀਂ ਹੈਗਾ ਹਾਂ ਤੇ ਫੇਰ ਤੁਸੀਂ ਮੰਨੇ ਦਾ ਸਾਰਾ ਕੋ ਲੈ ਰਹੇ ਹੋ ਨਾ ਸਾਰੇ ਮੈਂ ਦੱਸ ਰਿਹਾ ਜੀ ਦੱਸ ਰਿਹਾ ਤੁਹਾਨੂੰ ਮੰਨਾ ਸਾਹਿਬ ਮੈਂ ਤੁਹਾਨੂੰ ਦੱਸ ਦਵਾਂ ਕਾਂਗਰਸੀ ਆ ਕਾਲੀ ਆ
ਨਹੀਂ ਪਹਿਲਾਂ ਅਕਾਲੀ ਸੀ ਫਿਰ ਕਾਂਗਰਸ ਚ ਆ ਗਿਆ ਹੁਣ ਫਿਰ ਬਾਹਰ ਆ ਨਹੀਂ ਅਕਾਲੀ ਨਹੀਂ ਹੈਗਾ ਹੁਣ ਹੁਣ ਸਾਡੀ ਪਾਰਟੀ ਚ ਨਹੀਂ ਹੈਗਾ ਚਲੋ ਟਾਈਮ ਨਾ ਵੇਸਟ ਕਰੋ ਮੇਰਾ ਟਾਈਮ ਨਹੀਂ ਨਹੀਂ ਟਾਈਮ ਵੇਸਟ ਨਹੀਂ ਸਵਾਲ ਬੰਦਾ ਮੈਂ ਤੁਹਾਨੂੰ ਤੁਸੀਂ ਆਪ ਜੇ ਸਾਡੇ ਪਾਰਟੀ ਚ ਨਹੀਂ ਹੈਗਾ ਵੀ ਰਹੇ ਨਾ ਉਹ ਇੰਨੇ ਸਾਲ ਉਹ ਰਿਹਾ ਸਾਡੇ ਵੱਲ ਵੀ ਰਿਹਾ ਕਾਂਗਰਸ ਚ ਵੀ ਰਿਹਾ ਕਾਂਗਰਸ ਚ ਵੀ ਰਿਹਾ ਉਹ ਕਾਂਗਰਸ ਛੱਡਤੀ ਉਹਨੇ ਹੁਣ ਨਹੀਂ ਨਹੀਂ ਮੈਂ ਸਿੱਧੂ ਸਾਹਿਬ ਦੀ ਗੱਲ ਕਰ ਰਿਹਾ ਮੈਂ ਸਿੱਧੂ ਦੀ ਮੈਂ ਕਰਦਾ ਨਾ ਮੈਂ ਤੁਹਾਨੂੰ ਤਿੰਨ ਸਾਹਿਬ ਹੈਗੇ ਤੁਸੀਂ ਉਹ ਨਾਲ ਕੋ ਦੁੱਧ ਰਹੇ ਹਾਂ ਜੀ ਮੈਂ ਉਹ ਸਾਡੇ ਅਸੀਂ ਬੀਜੇਪੀ ਨਾਲ ਚੱਲਦੇ ਰਹੇ ਬੀਜੇਪੀ ਸਾਡੀ ਮੇਰੀ ਗੱਲ ਪੂਰੀ ਮੈਚ ਕਰਨੀ ਹੈ ਮੇਰੀ ਗੱਲ ਪੂਰੀ ਕਰਾ ਦੋ ਸਭ ਅੰਕਲ ਇੱਕ ਮਿੰਟ ਮੇਰੀ ਮੈਂ ਗੱਲ ਹੋਰ ਕਰਨੀ ਸੀ ਮੈਨੂੰ ਗੱਲ ਹੀ ਹੋਰ ਪਾਸੇ ਲੈ ਗਏ ਤਿੰਨ ਬੰਦੇ ਪੰਜਾਬ ਦੇ ਵਿੱਚ ਜਿੰਨਾ ਕੋਈ ਏਜੰਡਾ ਨਹੀਂ ਸਿਰਫ ਬਾਦਲਾਂ ਦਾ ਨਾਮ ਸਵੇਰ ਤੋਂ ਲੈ ਕੇ ਰਾਤ ਤੱਕ ਉਹਨਾਂ ਦਾ ਹੀ ਕੰਮ ਹੈ ਸਿੱਧੂ ਬੈਂਸ ਤੇ ਖਹਿਰਾ ਇਹਦਾ ਮੈਂ ਤਾਂ ਹੀ ਸਿੱਧੂ ਸਾਹਿਬ ਦੇ ਖਿਲਾਫ ਹੂੰ ਖਿਲਾਫ ਉਹਨਾਂ ਹੈ ਹੀ ਕੁਝ ਨਹੀਂ ਜੀ ਕੀ ਏਜੰਡਾ ਪੰਜਾਬ ਦਾ ਉਹਨਾਂ ਕੋਲ ਅਫਸੋਸ ਵਾਲੀ ਗੱਲ ਆ ਕਿ ਇਸੇ ਕਰਕੇ ਜਿਹੜੀਆਂ ਰੀਜਨਲ ਪਾਰਟੀਆਂ ਦੇਖੋ ਤੁਹਾਨੂੰ ਕਿੰਨੇ ਵੱਡੇ ਪੱਧਰ ਤੇ ਸਟਰੋਂਗ ਹੋ ਰਹੀਆਂ ਆ ਔਰ ਅੱਗੇ ਨਾਲੋਂ ਹੌਲੀ ਹੌਲੀ ਹੋਈਆਂ ਇਹ 40 ਸੀਟਾਂ ਦੇ ਆਉਣ ਦਾ ਕਾਰਨ ਇਹੀ ਹੈ ਕਿ ਹਾਈਲੀ ਸੈਂਟਰਲਾਈਜੇਸ਼ਨ ਜਿਹੜੀ ਇੱਕ ਪਰਿਵਾਰ ਦੀ ਕਹਿ ਲਓ ਜਾਂ ਦਿੱਲੀ ਦੇ ਵਿੱਚ ਬੈਠੇ ਕੁਛ ਬੰਦਿਆਂ ਦੀ ਕੋਟਰੀ ਦੀ ਕਮਾਂਡ ਇਹ ਇੱਕ ਅਫਸੋਸਜਨਕ ਗੱਲ ਆ ਰਹੀ ਗੱਲ ਕਿ ਕੌਣ ਕਿਹਦਾ ਕੀ ਆ ਮੈਂ ਬਿਲਕੁਲ ਨਹੀਂ ਕਿਸੇ ਦੀ ਕਾਂਗ ਦੀ ਕਾਂਗਰਸ ਦਾ ਆਪਣਾ ਮਾਮਲਾ ਨਹੀਂ ਨਹੀਂ ਬਾਰ ਬਾਰ ਮਨਪ੍ਰੀਤ ਸਿੰਘ ਬਾਦਲ ਨੂੰ ਕਿਉਂ ਨਹੀਂ ਤੁਸੀਂ ਮੁੱਖ ਮੰਤਰੀ ਰੂਪ ਵਿੱਚ ਦੇਖਣਾ ਚਾਹੁੰਦੇ ਨਹੀਂ ਨਹੀਂ ਉਹ ਇਸ ਕਿਉਂ ਨਹੀਂ ਜ਼ਿਕਰ ਕਰ ਰਹੇ ਅੰਦਰ ਸਪੋਰਟ ਹੀ ਨਹੀਂ ਹੈਗੀ ਕੋਈ ਸਪੋਰਟ ਨਹੀਂ ਹੈਗੀ ਸਿੰਦਰ ਗਿੱਲ ਤੁਹਾਡੀ ਸਪੋਰਟ ਹੈਗੀ ਪਰਿਵਾਰ ਦੀ ਅਮਰਿੰਦਰ ਸਿੰਘ ਤੁਹਾਨੂੰ ਪਸੰਦ ਹੈ ਮੈਂ ਫਿਰ ਦੁਬਾਰਾ ਸਵਾਲ ਕਰ ਰਿਹਾ ਇਹਨਾਂ ਨੂੰ ਪੂਰਾ ਪਸੰਦ ਹੈ ਸਿੰਦਰ ਗਿੱਲ ਦੁਬਾਰਾ ਸਵਾਲ ਨੇ ਬਣਾਤਾ ਜੀ ਉਹਨਾਂ ਨੂੰ ਸਾਨੂੰ ਕਿਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਫਿਰ ਉਹੀ ਗੱਲ ਮੇਰੀ ਨਿੱਜੀ ਪੁੱਛ ਰਹੇ ਹੋ ਕਿ ਪਾਰਟੀ ਤੌਰ ਦੀ ਇਲੈਕਸ਼ਨ ਖਿਲਾਫ ਲੜਦੇ ਆ ਕਾਂਗਰਸ ਦੇ ਪਾਰਟੀ ਕਿਉਂ ਪਾਰਟੀ ਤੇ ਅਸੀਂ ਚਾਹਾਂਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣਨ ਅਸੀਂ ਕੋ ਚਾਹਾਂਗੇ ਕਾਂਗਰਸ ਦੇ ਵੀ ਅਮਰਿੰਦਰ ਕਾਂਗਰਸ ਦਾ ਦੁਬਾਰਾ ਭੇਜਣਾ ਤੁਸੀਂ ਕਾਂਗਰਸ ਵਾਲਿਆਂ ਨੂੰ ਪਹਿਲਾਂ ਪੁੱਛ ਲਓ ਕੈਪਟਨ ਸਾਹਿਬ ਇਹਦੇ ਕੈਂਡੀਡੇਟ ਬਹੁਤ ਨੇ ਸਾਡੇ ਕੈਂਡੀਡੇਟ ਕੋਈ ਨਹੀਂ ਇੱਕੋ ਕੈਂਡੀਡੇਟ ਹਾਂ ਇਹਨਾਂ ਦੀ ਪ੍ਰਾਈਵੇਟ ਸਾਡਾ ਕੰਪਨੀ ਹੈ ਸਾਡਾ ਇੱਕੋ ਕੈਂਡੀਡੇਟ ਕੌਣ ਕਿਸ ਤਰੀਕੇ ਨਾਲ ਵਿਰੋਧ ਕਰਦਾ ਹੈਗਾ ਤੇ ਵਿਰੋਧ ਕਰਨ ਦਾ ਤਰੀਕਾ ਕੀ ਹੈਗਾ ਤੇ ਵਿਰੋਧ ਕਰਨ ਤੋਂ ਬਾਅਦ ਉਹਨਾਂ ਨੂੰ ਚਾਹੀਦਾ ਕੀ ਹੈਗਾ ਮਦਨਦੀਪ ਸਵਾਲ ਇਹ ਹੈਗਾ ਕਿ ਜਦੋਂ ਤੁਸੀਂ ਉਹ ਜਿਹੜੀ ਗੱਲ ਕੀਤੀ ਸੀ ਵਿਰਾਸਤ ਵਾਲੀ ਮੈਂ ਉਸ ਨੂੰ ਥੋੜ੍ਹਾ ਅੱਗੇ ਤੁਰਨਾ ਚਾਹੁੰਦਾ ਪ੍ਰਤਾਪ ਸਿੰਘ ਬਾਜਵਾ ਤੋਂ ਅੱਗੇ ਕੌਣ ਹੈਗਾ ਨਵਜੋਤ ਸਿੰਘ ਸਿੱਧੂ ਤੋਂ ਅੱਗੇ ਕੌਣ ਹੈਗਾ ਮਨਪ੍ਰੀਤ ਸਿੰਘ ਬਾਦਲ ਤੋਂ ਅੱਗੇ ਕੌਣ ਹੈਗਾ ਕੈਪਟਨ ਅਮਰਿੰਦਰ ਸਿੰਘ ਦੇ ਫਰਜ਼ੰਦ ਉਹਨਾਂ ਤੋਂ ਅੱਗੇ ਕੌਣ ਹੈਗਾ ਇਸ ਸਵਾਲ ਦਾ ਜਵਾਬ ਕੋਈ ਹੈਗਾ ਕਿਉਂਕਿ ਬਾਦਲ ਪਰਿਵਾਰ ਦੇ ਕੋਲ ਤਾਂ ਸੁਖਬੀਰ ਬਾਦਲ ਸੀ ਉਹਨਾਂ ਨੇ ਅੱਗੇ ਕਰਤਾ ਦੇਖੋ ਜੇ ਨਵਜੋਤ ਸਿੰਘ ਸਿੱਧੂ ਦਾ ਉਭਾਰ ਨਾ ਹੁੰਦਾ ਜਿਹੜੇ ਹਾਲੇ ਬਹੁਤ ਨਵੇਂ ਪਾਰਟੀ ਜਿਹਨਾਂ ਨੇ ਜੁਆਇਨ ਕੀਤੀ ਹੈ ਪਿਛਲੀ ਇਲੈਕਸ਼ਨ ਦੇ ਵਿੱਚ ਸਾਲ ਡੇਢ ਦੋ ਸਾਲ ਪਹਿਲਾਂ ਜੇ ਉਹਦਾ ਉਭਾਰ ਨਾ ਹੁੰਦਾ ਤਾਂ ਸ਼ਾਇਦ ਇੰਨੀ ਛੇਤੀ ਜਿਹੜਾ ਹੈਗਾ ਇਹ ਆਵਾਜ਼ਾਂ ਨਹੀਂ ਸੀ ਉੱਠਣੀਆਂ ਪਹਿਲੀ ਗੱਲ ਤਾਂ ਹੈਗੀ ਹੈ ਦੂਜੀ ਗੱਲ ਇਹ ਹੈਗੀ ਹੈ ਮੈਂ ਇਹ ਗੱਲ ਦੁਬਾਰਾ ਦੁਹਰਾਉਣੀ ਚਾਹੁੰਦਾ ਹਾਂ ਕਿਉਂਕਿ ਇਹ ਖੇਤਰੀ ਪਾਰਟੀ ਨਹੀਂ ਹੈਗੀ ਇਹ ਨੈਸ਼ਨਲ ਪਾਰਟੀ ਹੈ ਨੈਸ਼ਨਲ ਪਾਰਟੀ ਦੀ ਇੱਕ ਬੜੀ ਵੱਡੀ ਸਮੱਸਿਆ ਹੁੰਦੀ ਹੈ ਵੀ ਨੈਸ਼ਨਲ ਪਾਰਟੀ ਨੇ ਸੂਬਿਆਂ ਦੇ ਵਿੱਚ ਜਿਹੜੀ ਲੀਡਰਸ਼ਿਪ ਦਾ ਸੰਕਟ ਹੈਗਾ ਉਹਦੇ ਨਾਲ ਕਿਵੇਂ ਮਤਲਬ ਕਿ ਦੋ ਹੱਥ ਹੋਣਾ ਜਾਂ ਉਸ ਸੰਕਟ ਵਿੱਚੋਂ ਕਿਵੇਂ ਉਭਰਨਾ ਆ ਪੰਜਾਬ ਦੇ ਵਿੱਚ ਇੱਕ ਵੇਲਾ ਉਹ ਆ ਗਿਆ ਸੀ ਕਾਂਗਰਸ ਕੋਲ ਇਲੈਕਸ਼ਨਾਂ ਤੋਂ ਪਹਿਲਾਂ ਕਾਂਗਰਸ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਕਾਂਗਰਸ ਦੇ ਕੋਲ ਲੀਡਰਸ਼ਿਪ ਦਾ ਸੰਕਟ ਪੈਦਾ ਹੋ ਗਿਆ ਪੰਜਾਬ ਅੰਦਰ ਉਸ ਸੰਕਟ ਨੂੰ ਖਤਮ ਕਰਨ ਵਾਸਤੇ ਜਿਹੜਾ ਹੈਗਾ ਉਹਨਾਂ ਕੋਲ ਦੋ ਤਿੰਨ ਲੀਡਰ ਇਸ ਤਰ੍ਹਾਂ ਦੇ ਆ ਗਏ ਜਿਹੜੇ ਜਿਵੇਂ ਅਸੀਂ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਮਨਪ੍ਰੀਤ ਬਾਦਲ ਨੇ ਜੁਆਇਨ ਕਰ ਲਿਆ ਨਵਜੋਤ ਸਿੰਘ ਸਿੱਧੂ ਆ ਗਿਆ ਜਾਂ ਹੋਰ ਇੱਕ ਦੋ ਨੌਜਵਾਨ ਜਿਹੜੇ ਹੈਗੇ ਆ ਉਹ ਕਾਂਗਰਸ ਦੇ ਵਿੱਚ ਆ ਗਏ ਸੋ ਜਦੋਂ ਇਹ ਬੰਦੇ ਆਏ ਉਸ ਵੇਲੇ ਜਿਹੜੇ ਪੁਰਾਣੇ ਬੰਦੇ ਬੈਠੇ ਆ ਉਹਨਾਂ ਨੂੰ ਇਹ ਖਤਰਾ ਪੈਦਾ ਹੋ ਗਿਆ ਕਿ ਇਹ ਸਾਡੀ ਜਗ੍ਹਾ ਲੈ ਲੈਣਗੇ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ਼ ਇੱਕ ਬਹੁਤ ਵੱਡਾ ਮਤਲਬ ਕਿ ਹੱਲਾ ਕਾਂਗਰਸ 'ਚ ਉੱਠਿਆ ਸੀ ਵੀ ਕਿਤੇ ਕੱਲ੍ਹ ਨੂੰ ਐਂ ਨਾ ਹੋਵੇ ਵੀ ਉੱਧਰ ਇਹਦਾ ਤਾਏ ਅਤੇ ਭਰਾ ਨੇ ਸਾਂਭੀ ਹੋਏ ਅਕਾਲੀ ਦਲ ਨੂੰ ਅਤੇ ਇੱਧਰ ਕਿਤੇ ਕਾਂਗਰਸ ਨੂੰ ਇਹ ਨਾ ਸਾਂਭ ਲਵੇ ਠੀਕ ਹੈ ਨਾ ਲੇਕਿਨ ਉਹ ਜਦੋਂ ਨਵਜੋਤ ਸਿੰਘ ਸਿੱਧੂ ਆਇਆ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਦੀ ਬੁਕਤ ਜਿਹੜੀ ਹੈ ਉਹ ਘੱਟ ਗਈ ਇਸ ਵੇਲੇ ਜਿਹੜੀ ਮੇਰਾ ਖਿਆਲ ਹੈ ਵੀ ਜਿਹੜਾ ਇਹਨਾਂ ਦੇ ਜੇ ਟੌਪ 'ਤੇ ਆਪਾਂ ਖੜਾ ਵੇਖੀਏ
ਤਾਂ ਉਹ ਨਵਜੋਤ ਸਿੰਘ ਸਿੱਧੂ ਖੜਾ ਹੈ। ਮੈਂ ਥੋੜ੍ਹਾ ਐਡ ਆਨ ਕਰਦਾ, ਹਾਂਜੀ, ਤੁਹਾਨੂੰ ਕੈਂਪ ਕਿਹੜਾ ਕਿਹੜਾ ਲੱਗਦਾ ਪਿਆ ਪੰਜਾਬ ਕਾਂਗਰਸ? ਮਨਪ੍ਰੀਤ ਬਾਦਲ ਕੈਂਪ? ਮਨਪ੍ਰੀਤ ਬਾਦਲ ਕੈਂਪ ਹੈ, ਬਾਜਵਾ ਕੈਂਪ ਹੈ, ਸਿੱਧੂ ਕੈਂਪ ਹੈ, ਕੈਪਟਨ ਕੈਂਪ ਹੈ, ਜਾਂ ਸਾਰਾ ਕੁਛ ਕੈਂਪ ਹੈ, ਉਹ ਰਾਹੁਲ ਕੈਂਪ ਹੈ? ਮੈਨੂੰ ਤਾਂ ਇਸ ਗੱਲ ਦਾ ਬੜਾ ਮਤਲਬ ਹੈਰਾਨੀ ਹੋ ਰਹੀ ਹੈ ਵੀ ਨਵਜੋਤ ਸਿੰਘ ਸਿੱਧੂ ਇਕੱਲਾ ਹੀ ਪਾਰਟੀ ਦੇ ਵਿੱਚ ਹੈਗਾ ਤੇ ਇਕੱਲੇ ਕੈਂਪ ਬਣਿਆ ਹੋਇਆ ਤੇ ਪੂਰਾ ਪੰਜਾਬ ਮਤਲਬ ਅੱਗੇ ਗੱਲ ਸੁਣੋ, ਪੂਰਾ ਪੰਜਾਬ ਪੂਰੀ ਕਾਂਗਰਸ ਉਤਸੁਕਤਾ ਨਾਲ ਇਹ ਕਹਿ ਰਹੀ ਹੈ ਵੀ ਅਗਲਾ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਹੋਏਗਾ। ਆਪਾਂ ਜਿਹੜੀ ਗੱਲ ਕਰਦੇ ਹਾਂ ਉਹਦੇ ਨਾਲ MLA ਨਹੀਂ ਹੈਗੇ, ਲੋਕ ਨਹੀਂ ਹੈਗੇ, ਲੋਕਾਂ ਦੇ ਵਿੱਚ ਵੀ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ। ਮੈਂ ਇੱਕ ਪੱਤਰਕਾਰ ਹਾਂ, ਮੇਰੇ ਕੋਲ ਜਿੰਨੇ ਵੀ ਰਿਪੋਰਟਰ ਹੈਗੇ ਆ ਉਹ ਇਹ ਗੱਲਾਂ ਕਹਿੰਦੇ ਆ ਵੀ ਲੋਕ ਕਹਿੰਦੇ ਆ ਵੀ ਆਉਣ ਵਾਲਾ ਮੁੱਖ ਮੰਤਰੀ ਜਿਹੜਾ ਹੈਗਾ ਕਾਂਗਰਸ ਦਾ ਉਹ ਨਵਜੋਤ ਸਿੰਘ ਸਿੱਧੂ ਹੋਊਗਾ, ਇਸ ਤਰ੍ਹਾਂ ਆਵਾਜ਼ਾਂ ਉੱਠ ਰਹੀਆਂ। ਹੁਣ ਸਵਾਲ ਇਸ ਗੱਲ ਦਾ ਹੈਗਾ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਇਹ ਹਾਲਾਤ ਪੈਦਾ ਹੋ ਰਹੇ ਆ, ਜਿਹੜਾ ਵਿਰੋਧ ਪੈਦਾ ਹੋ ਰਿਹਾ ਕੈਪਟਨ ਅਮਰਿੰਦਰ ਸਿੰਘ ਦਾ, ਵੀ ਕੀ ਇਹ ਇਹਨਾਂ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈਗੀ ਹੈ ਉਹਨੇ ਚੈੱਕਡੋਜ਼ ਸੁੱਟੀ ਹੈ ਪੰਜਾਬ 'ਚ, ਇਸ ਕਰਕੇ ਹੋ ਰਿਹਾ? ਇਹ ਸਭ ਤੋਂ ਇੰਪੋਰਟੈਂਟ ਸਵਾਲ ਹੈ। ਕੈਪਟਨ ਕੌਣ ਵਾਲਾ ਵੀ ਇਹੀ ਸੀਗਾ? ਕਿਵੇਂ ਜਿਹੜਾ ਕੈਪਟਨ ਕੌਣ ਵਾਲਾ ਬਿਆਨ ਆਇਆ ਸੀ ਉਹ ਵੀ ਪਾਰੀ ਤੋਲੇ ਗਏ ਸੀ ਪੰਜਾਬ ਦੇ? ਬਿਲਕੁਲ ਇਹ ਕਿਤੇ ਨਾ ਕਿਤੇ ਮਤਲਬ ਇੱਕ ਜਿਹੜਾ ਹੈਗਾ ਇਹ ਚੈੱਕ ਡੋਜ ਪੰਜਾਬ 'ਚ ਸੁੱਟੀ ਗਈ ਹੈ ਸੈਂਟਰਲ ਲੀਡਰਸ਼ਿਪ ਵੱਲੋਂ, ਪਰ ਤੋਲੇ ਜਾ ਰਹੇ। ਲਾਸਟ ਕਮੈਂਟ ਪ੍ਰਸਮ ਜੀ ਸਿੰਘ ਤੁਹਾਡਾ ਚਾਹੀਦਾ, ਪਹਿਲੀ ਵਾਰੀ MLA ਬਣੇ ਆ ਕੁਲਵੀਰ ਸਿੰਘ ਜੀਰਾ ਜਿਹਨਾਂ ਨੇ ਸਵਾਲ ਚੁੱਕਿਆ, ਪਹਿਲੀ ਵਾਰੀ MLA ਬਣੇ ਆ ਲਾਡੀ ਜੀ ਜਿਹਨਾਂ ਨੇ ਸਵਾਲ ਚੁੱਕਿਆ, ਸਵਾਲ ਇਹ ਹੈਗਾ ਜਿਹੜੇ ਨਵੇਂ ਆਗੂ ਆ ਇਹਨਾਂ ਨੂੰ ਕੈਪਟਨ ਮਨਜ਼ੂਰ ਨਹੀਂ ਹੈਗਾ ਪੁਰਾਣਾ? ਇੱਕ ਸਵਾਲ ਹੋਰ ਨਾਲ ਹੈਗਾ, ਮਨਪ੍ਰੀਤ ਸਿੰਘ ਬਾਦਲ ਅਤੇ ਪ੍ਰਤਾਪ ਸਿੰਘ ਬਾਜਵਾ ਦੀ ਹਾਜ਼ਰੀ ਦੇ ਵਿੱਚ ਜੇ ਬਾਕੀ ਸੁਰਾਂ ਚੁੱਕੀਆਂ ਜਾ ਰਹੀਆਂ, ਮਨਪ੍ਰੀਤ ਸਿੰਘ ਬਾਦਲ ਅਤੇ ਪ੍ਰਤਾਪ ਸਿੰਘ ਬਾਜਵਾ ਨੂੰ ਇਹਦਾ ਹਾਸਲ ਕੀ ਹੈ? ਨਹੀਂ, ਬਿਲਕੁਲ ਠੀਕ ਹੈ, ਇਹ ਤਾਂ ਤੁਹਾਡੀ ਗੱਲ ਠੀਕ ਹੈ ਕਿ ਲੜਾਈ ਤਾਂ ਜਿਹੜੀ ਆ ਗੁੱਟਬੰਦੀ ਦੀ ਚੱਲ ਰਹੀ ਹੈ, ਔਰ ਸਭ ਨੂੰ ਇਹ ਦਿਸਣ ਲੱਗ ਗਿਆ ਕਿਤੇ ਨਾ ਕਿਤੇ ਕਿ ਜਿਹੜਾ ਪਲਟਾ ਜਿਹੜਾ ਸੱਤਾ ਦਾ ਹੋਣਾ ਆ ਅਤੇ ਉਹ ਆਪੋ ਆਪਣੇ ਹੱਥ ਮਾਰ ਰਹੇ ਆ, ਪਰ ਇਹ ਪਲਟੇ ਨਾਲ ਆਮ ਜਨਤਾ ਨੂੰ ਪੰਜਾਬ ਦੇ ਲੋਕਾਂ ਨੂੰ ਕੀ ਫਾਇਦਾ ਹੋਊ ਇਹਦੇ 'ਚ? ਕੋਈ ਮੈਨੂੰ ਇਹ ਤਖਤਾ ਪਲਟ ਦੇ ਦਾਅਵੇ 'ਚ ਕੋਈ ਦਮ ਹੈਗਾ? ਤਖਤਾ ਪਲਟ ਦੇ ਦਾਅਵੇ 'ਚ ਕੋਈ ਦਮ ਹੈਗਾ? ਦਮ ਤੇ ਹੈਗਾ, ਉਹਦੇ ਕਈ ਇੱਕ ਲੈਕ ਆਫ ਕਾਂਗਰਸ ਦੀ ਪਰਫਾਰਮੈਂਸ, ਕਾਂਗਰਸ ਦੀ ਕੋਈ ਪਰਫਾਰਮੈਂਸ ਨਹੀਂ, ਬੜੀਆਂ ਮਾੜੀਆਂ ਰਿਪੋਰਟਾਂ ਜਾ ਰਹੀਆਂ ਹਾਹਾਕਾਰ ਹੋਈ ਹੈ, ਇੱਕ ਤੇ ਉਹ ਕਾਰਨ, ਦੂਜਾ ਜਿਹੜਾ ਬਾਕੀ ਦਾ ਵੀ ਕੈਪਟਨ ਸਾਹਿਬ ਇਸ ਬਾਰੇ ਦਿਖ ਨਹੀਂ ਰਹੇ ਲੋਕਾਂ 'ਚ, ਉਹ ਵੀ ਗੱਲ ਹੈਗੀ ਹੈ। ਤੁਹਾਨੂੰ ਕੌਣ ਲੱਗਦਾ ਕੈਪਟਨ ਕੌਣ ਲਾਉਣਾ ਚਾਹੁੰਦਾ? ਹਾਂਜੀ, ਤੁਹਾਨੂੰ ਕੌਣ ਲੱਗਦਾ ਕੈਪਟਨ ਕੌਣ ਲਾਉਣਾ ਚਾਹੁੰਦਾ? ਇਹੀ ਬੰਦੇ ਜਿਹੜੇ ਤੁਸੀਂ ਵਾਰ ਵਾਰ ਨਾਂ ਲਏ, ਤੁਸੀਂ ਨਹੀਂ ਲੈਂਦੇ ਨਾਂ ਇਹਦੇ 'ਚ। ਤੁਸੀਂ ਇੱਕ ਗੱਲ ਹੋਰ ਤੁਸੀਂ ਭੁੱਲ ਗਏ ਹੋ ਜਿਹੜੀ ਗੱਲ ਕਰਨੀ ਬਣਦੀ ਹੈ ਵੀ ਇਹਨਾਂ ਦਿਨਾਂ 'ਚ ਨਾ ਤਿੰਨ ਰਾਜਾਂ ਦੇ ਅੰਦਰ ਕਾਂਗਰਸ ਦੇ ਮੁਖੀ ਜਿਹੜੇ ਆ ਪਾਰਟੀਆਂ ਦੇ ਬਦਲੇ ਗਏ ਆ ਤਿੰਨ ਰਾਜਾਂ ਦੇ ਅੰਦਰ, ਤੇ ਮੈਂ ਤਾਂ ਸਵਾਲ ਹੀ ਇਹ ਪੁੱਛਿਆ, ਮੇਰਾ ਮੂਲ ਸਵਾਲ ਹੀ ਇਹ ਸੀ। ਹਾਂ, ਮੂਲ ਸਵਾਲ, ਮੇਰੇ ਮੂਲ ਸਵਾਲ ਦਾ ਜਵਾਬ ਤੁਸੀਂ ਐਂਡ 'ਚ ਦਿੱਤਾ, ਉਹਦੇ ਸਿਰ ਥੋੜ੍ਹੀ ਜਿਹੀ ਕੁਛ ਕਹਿਣਾ? ਇਹ ਖਾਲੀ ਕਿਆਸ ਹੈ, ਹੋਰ ਕੁਛ ਨਹੀਂ ਹੈਗਾ। ਤੁਸੀਂ ਅੱਜ ਦੀ ਘੜੀ ਵਾਲਾ ਬਿਆਨ ਵਾਪਸ ਲੈਣੇ ਹੋ, ਮੌਕਾ ਫਿਰ ਦੇਣਾ ਤੁਹਾਨੂੰ ਮੈਂ। ਅੱਜ ਦੀ ਘੜੀ ਕੁਛ ਨਹੀਂ ਹੈਗਾ, ਉਹ ਬਿਆਨ ਤੁਸੀਂ ਵਾਪਸ ਲੈ ਨਹੀਂ ਸਕਦੇ, ਵਾਪਸ ਲੈ ਨਹੀਂ ਸਕਦੇ। ਬਹੁਤ ਧੰਨਵਾਦ ਤੁਹਾਡਾ ਸਿੰਦਰ ਗਿੱਲ ਤੁਹਾਡਾ, ਬਹੁਤ ਧੰਨਵਾਦ ਫੈਰੀ ਸੋਭ ਤੁਹਾਡਾ, ਬਹੁਤ ਧੰਨਵਾਦ ਪ੍ਰਸਮ ਜੀ ਤੁਹਾਡਾ, ਬਹੁਤ ਧੰਨਵਾਦ ਮਨਦੀਪ ਤੁਹਾਡਾ, ਬਹੁਤ ਧੰਨਵਾਦ। ਕੌਣ ਕੈਪਟਨ ਨੂੰ ਲਾਉਣਾ ਚਾਹੁੰਦਾ? ਸਵਾਲ ਇੱਥੇ ਆ ਕੇ ਰੁਕਿਆ ਹੋਇਆ ਹੈਗਾ, ਇਹਦਾ ਜਵਾਬ ਤੁਹਾਨੂੰ ਜਲਦੀ ਮਿਲੇਗਾ, ਨਹੀਂ ਮਿਲੇਗਾ ਪਤਾ ਨਹੀਂ। ਮਿਸ਼ਨ 2019 ਦੇ ਲਈ ਜੇ ਤਿਆਰੀ ਕੀਤੀ ਜਾ ਰਹੀ ਹੈ, ਉਸ ਤਿਆਰੀ ਦੇ ਵਿੱਚ 3 ਸੂਬਿਆਂ ਦੇ ਨਤੀਜੇ ਆਏ ਆ, 3 ਸੂਬਿਆਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਦੇ ਅੰਦਰ ਜੇ ਆਵਾਜ਼ ਉੱਠਦੀ ਪਈ ਆ, ਇਹਦਾ ਮਤਲਬ ਕੁਛ ਤਾਂ ਹੈਗਾ। ਮੇਰੇ ਪਿੱਛੇ ਤਸਵੀਰ ਜਿਹੜੀ ਹੈ ਲੱਗੀ ਹੈ, ਤੁਸੀਂ ਉਹਨੂੰ ਧਿਆਨ ਨਾਲ ਸਮਝੋ ਅਤੇ ਦੇਖੋ ਕੈਪਟਨ ਅਮਰਿੰਦਰ ਸਿੰਘ ਪਿੱਛੇ ਦੇਖ ਰਿਹਾ ਕਿ ਮੈਨੂੰ ਲਾਉਣਾ ਕੌਣ ਚਾਹੁੰਦਾ। ਬਹੁਤ ਧੰਨਵਾਦ।